हेलो दोस्तों, मोस्ट वेलकम एक होर वीडियो दे विच। तां हुण आपां शुरू करन जा रहे हैं अपना साइंस दा सेवंथ चैप्टर ते फिजिक्स दा फर्स्ट चैप्टर। ठीक है, तां बहुत बच्चों ने कहा कि सर करा दो हुण, क्योंकि बायो आपां कर लांगे फिर बाद दे विच। तां हुण आपां करांगे पहलां फिजिक्स नूं खत्म। ये थोड़े दो जिहड़ा लैक्चर दे विच मैं खत्म करा दूंगा। एक दे विच तां तुहानूं सारा बेसिक दस दूंगा किहड़ियां किहड़ियां चीज़ां की वर्क करदियां, जिंदे रिलेटेड थोड़े तो क्वेश्चन पूछे जाणगे। तो दूसरा एक सब तो वड्डा डाउट हुंदा बच्चों का कि ग्राफ वगैरह किवें समझिए, थोनू वो चीज़ करा दूंगा मैं सैकंड लैक्चर में। ठीक है, नहीं तो यह समझो जो अज वाला पढ़ लिया तो ग्राफ जो बच्चे ने समझने कल वाला कर लियो, तो नहीं तो अज वाले तो वैसे थोड़ा खत्म हो ही जाना। तो हुण शुरू करते हैं आप पहला फिजिक्स। ठीक है, तो लाइक शेयर कमेंट जरूर करके जायो जो पसंद आए तो लैक्चर, क्योंकि छे अपने हो चुके हैं चैप्टर है जोड़े वो सारे कमिस्ट्री आप कर ले सके। तो बहुत वधिया तुसीं रिस्पोंस दिता, बहुत बहुत धन्यवाद उन्होंने चैप्टर्स नूं। तो हुण शुरू करते हैं आप फिजिक्स दे विच। आप अज पढ़ना है मोशन। ठीक है, मोशन ते जान तो पहला पहला आप ये देखिए कि फिजिक्स की है। ठीक है, मैं बहुत जो पंजाबी वाले बच्चे दस दिना कि डाउट हो कमेंट करके पूछ लियो, वैसे नाल नाल दसदा रहूँगा। कुछ के जेडे की पॉइंट है जिवें विस्थापन हो गया या दूसरा थोड़ी वेग हो गया। ठीक है, अदिश सदिश राशियां इन्हों से घट फोकस करने जो तुम इंग्लिश वाले वर्ड से फोकस करोगे ना तो बड़ा आसान रहूगा थोड़ा। ठीक है, चलो शुरू करते हैं हम। बाकी फिर भी कोई डाउट होगा तो पूछ लो, कोई इशू नहीं गा। यह ना सोचो कि गल्ला इंग्लिश मीडियम चली जाता है नाल नाल थोड़ा, हम मैं बोली तो पंजाबी से जाना ना एटलीस्ट। तो फिजिक्स की है? फिजिक्स तो पहला एक जिहड़ा एक कॉमन चलता आता कि फ्यूसिस वर्ड तो लिया गया ग्रीक वर्ड तो। ठीक है, जिवें नेचर दे नेचर वर्ड हो गया समझो, आला दुआला हो गया सारा जो कुछ चली जाता। ठीक है, हुण इहदा मतलब की बनिया नेचर दे विच जिन्नियां भी चीज़ां हुंदियां ना, जिन्नियां भी चीज़ां ठीक है नैचुरल चीज़ां जिन्नियां भी नैचुरल चीज़ां हुंदियां ना वह कादे अंडर आंदियां, फिजिक्स दे अंडर आंदियां। किवें? जिवें हुण सब तो पहली तो वधिया एग्जाम्पल अपने कोल की सी, सब तो पहली एग्जाम्पल यह कि एप्पल जो ट्री तो डिग्गिया सीगा वह भी एक फिजिकल फिनोमिना सीगा। ठीक है, फिजिक्स दा फिनोमिना सीगा। तो दूसरा उदू बाद की अपने कोल सीगा रेवोल्यूशन, प्लांट का रेवोल्यूशन हो जाता है, कोई थोड़े शरीर च बदलाव आई जाते हैं, सारे वो कैमिकल चीज़ा लग गए पर फिजिकल सॉरी फिजिक्स के अकॉर्डिंग सारिया नैचुरल फिनोमिने हैं वो। ठीक है, वो फिजिक्स आते हैं सारे, कोई चीज़ डिगी जाती है, कोई चीज़ हम जिम्मे थोड़े लाइट पई जाती है मत्थे वो भी है, तुम मोबाइल की लाइट देख रहे हो भी सारे की है फिजिक्स के अंदर आते हैं। क्लीयर है? हम चलते हैं आप अगे। हम अगे की अपने को पढ़ना पहला मोशन। सब तो पहला जो अपना चैप्टर है जो मेन चीज है अपनी। ठीक है, मोशन पंजाबी गति भी कह दें आई थिंक है ना। मोशन की है? हम मोशन की आप एग्जाम्पल लेके चलते हैं। पहला अपना कोई टाइप च नहीं जाना, मोशन की सिर्फ तो सिर्फ मोशन की एग्जाम्पल लैनी है। थोड़े को पखा चली जाता है यह भी मोशन है, थोड़े सामने कार टप्पी जाती है यह भी मोशन है, तुम तुरे फिरते हैं यह भी मोशन है, थोड़े घर के जो सामने थोड़े तुरे फिरते हैं विहड़े के कमरे के। ठीक है, वह भी की है, वह भी मोशन है। हुण जे आप वेखिए साइंस के अकॉर्डिंग कि एग्जाम्पल बन सकती है। ठीक है, साइंस के अकॉर्डिंग कि बन सकती है? साइंस के अकॉर्डिंग अपने ये बनूगा, इंग्लिश दस दिना पंजाबी जनू ट्रांसलेट कर दूंगा, द फिनोमिना फिनोमिना। ध्यान ना समझी चलियो, बिल्कुल सौखिया चीज़ा है जो कुछ भी औखा नहीं है। ठीक है, द फिनोमिना ऑफ चेंज ऑफ पोजिशन। एग्जाम्पल भी थोड़ा दूंगा। ठीक है, यह ना सोचियो कि गली बस रेटाफिकेशन चलाती, ये काम तो आप करना ही नहीं जावा भी, दस मिनट कट ला लाँगे दस मिनट वध ला लाँगे पर रेटाफिकेशन वाला काम नहीं करना है। ठीक है, उनका की फायदा होता फिर थोड़ा बुक्स भी है, फिर मेरे को टाइम वेस्ट क्यों करना होंगे तुम्हें है ना। चलो हम अपने को है ऑबजरवर, वो बच्चे भी समझो जिन्होंने लगता कि फिजिक्स औखी है जो चैप्टर औखा। हुण इहदा मतलब की है प्योर पंजाबी दे विच, कोई इहो जी कह लो घटना ठीक है जिंदे विच की हुंदा कि जगह चेंज हो जाती है किसी भी चीज़ की, पर उन्दे विच दो चीज़ा मेन मुख रखदियां। पहली तो सब तो मेन हुंदी है जिहड़ी ओह टाइम, क्योंकि समय के नाल ही हुंदी है। हुण एग्जाम्पल थोड़े कोल की है, इत्थे मन के चलो कार खड़ी हुई है। ठीक है, कार खड़ी है ए पॉइंट ते, बी पॉइंट ते की है कार, जदों देखोगे बी पॉइंट, बी पॉइंट किहदा लिया मैं टाइम का लिया। ठीक है, किवें? क्योंकि इतने जीरो सैकेंड से इतने पांच मिनट हो गए, तुम जीरो सैकेंड से वेख्या कार उत्थे खड़ी सी, तो जो इतने वेख्या पांच मिनट बाद कार उत्थे खड़ी है। ठीक है, वह की है वह अपने को हो जाता मोशन नहीं होया। ठीक है, वह रेस्ट च खड़ी है कार। हुण आ जाओ दूजे पॉइंट से, जे मान लो थोड़े को है कागज़ पिया हो
ਠੀਕ ਹੈ, ਉੱਪਰ ਪੱਖਾ ਚੱਲੀ ਜਾਂਦਾ, ਕਾਗਜ਼ ਪਿਆ ਹੋਇਆ, ਕਾਗਜ਼ ਪਿਆ ਸੀਗਾ 5:30 ਤੇ, ਠੀਕ ਹੈ, 5:35 ਤੇ ਵੇਖਿਆ ਤੁਸੀਂ ਉਹ ਬੀ ਪੁਆਇੰਟ ਤੇ ਪਹੁੰਚ ਗਿਆ। ਉਹ ਜਿਹੜਾ 5 ਮਿੰਟ ਦੇ ਵਿੱਚ ਉਹਨੇ ਡਿਸਟੈਂਸ ਤੈਅ ਕੀਤਾ, ਉਹ ਡਿਸਟੈਂਸ ਨੂੰ ਆਪਾਂ ਕੀ ਕਹਾਂਗੇ ਕਿ ਉਹਨੇ ਕੀ ਕੀਤਾ, ਮੋਸ਼ਨ ਕੀਤਾ। ਉਹ ਕੀ ਆਪਣੇ ਕੋਲੇ ਮੋਸ਼ਨ ਹੈ, ਉਹ ਚੱਲੀ ਕਾਹਦੇ ਬੇਸ ਤੇ ਜਾਂਦਾ, ਉਹ ਟਾਈਮ ਤੇ ਚੱਲੀ ਆ, ਕਿਉਂਕਿ ਟਾਈਮ ਤਾਂ ਰੋਕ ਹੀ ਨਹੀਂ ਸਕਦੇ ਆਪਾਂ। ਹੁਣ ਦੇਖੋ ਜੇ ਮੰਨ ਲਓ ਇੱਕੋ ਦਮ ਕੁਛ ਤੁਸੀਂ ਕੋਈ ਚੀਜ਼ ਸਿੱਟ ਵੀ ਦਿੰਦੇ ਆ, ਠੀਕ ਹੈ, ਤਾਂ ਉਹ ਵੀ ਭਲਾਂ ਦੀ 1 ਨੈਨੋ ਸੈਕਿੰਡ 'ਚ ਜਾਵੇ, ਐਟਲੀਸਟ ਟਾਈਮ ਤਾਂ ਉਹਦੇ ਵਿੱਚ ਇਨਵੋਲਵ ਹੈਗਾ ਨਾ, ਠੀਕ ਹੈ, ਤਾਂ ਇੱਕ ਟਾਈਮ ਇਹਦੇ ਨਾਲ ਹੀ ਚੱਲੂਗਾ ਹਮੇਸ਼ਾ। ਭਲਾਂ ਦੀ ਔਰ ਖੜੀ ਹੈ ਕੋਈ ਚੀਜ਼, ਭਲਾਂ ਦੀ ਉਹ ਚੱਲੀ ਜਾਂਦੀ ਹੈ, ਟਾਈਮ ਨੇ ਚੱਲੀ ਜਾਣਾ, ਉਹ ਚੱਲੇ ਨਾ ਚੱਲੇ ਉਹਨੂੰ ਟਾਈਮ ਨੂੰ ਕੋਈ ਲੈਣ ਦੇਣ ਨਹੀਂ, ਠੀਕ ਹੈ। ਹੁਣ ਆ ਗਿਆ ਆਪਣੇ ਕੋਲੇ ਇੱਕ ਹੋਰ ਮੇਨ ਚੀਜ਼ ਜਿਹੜੀ ਬਹੁਤ ਘੱਟ ਤੁਹਾਨੂੰ ਬੁੱਕਸ ਦੇ ਵਿੱਚ ਮਿਲੂਗੀ, ਉਹ ਹੈ ਓਬਜ਼ਰਵਰ। ਓਬਜ਼ਰਵਰ ਹੁੰਦਾ ਹੈ ਓਬਜ਼ਰਵ ਕਰਨ ਵਾਲਾ, ਦੇਖਣ ਵਾਲਾ, ਠੀਕ ਹੈ, ਕਿਸੇ ਵੀ ਚੀਜ਼ ਨੂੰ ਦੇਖਣ ਵਾਲਾ। ਹੁਣ ਇਹਦੀ ਐਗਜ਼ਾਮਪਲ ਕੀ ਹੈ ਆਪਣੇ ਕੋਲੇ, ਮੰਨ ਕੇ ਚੱਲੋ, ਮੰਨ ਲਵੋ ਤੁਸੀਂ ਕੀ ਹੈ, ਬੱਸ 'ਚ ਬੈਠੇ ਹੋ, ਬੱਸ ਵਿੱਚ ਹੋ, ਠੀਕ ਹੈ, ਤੁਸੀਂ ਬੈਠੇ ਹੋ 4th ਨੰਬਰ ਵਾਲੀ ਸੀਟ ਤੇ, ਠੀਕ ਹੈ, ਤੁਸੀਂ ਬੈਠੇ ਹੋ 4th ਨੰਬਰ ਵਾਲੀ ਸੀਟ ਤੇ, ਤੇ ਇੱਕ 2 ਨੰਬਰ ਵਾਲੀ ਸੀਟ ਤੇ ਵੀ ਕੋਈ ਬੈਠਾ ਹੋਇਆ ਤੁਹਾਡੇ ਨਾਲ ਨਾ। ਹੁਣ ਕੀ ਹੈ, ਬੱਸ ਚੱਲੀ ਆਪਣੇ ਕੋਲੇ 100 ਕਿਲੋਮੀਟਰ ਦੀ ਰਫਤਾਰ ਤੇ, ਬੱਸ ਕੀ ਕਰੀ ਜਾਂਦੀ ਹੈ, ਮੋਸ਼ਨ ਕਰੀ ਜਾਂਦੀ ਹੈ, ਠੀਕ ਹੈ। ਹੁਣ ਜੇ ਤੁਹਾਨੂੰ ਕੋਈ ਪੁੱਛੇ ਕਿ ਤੁਹਾਡੇ ਜਿਹੜਾ 2 ਨੰਬਰ ਵਾਲੀ ਸੀਟ ਤੇ ਬੈਠਾ ਹੈ ਕਿ ਉਹ ਮੋਸ਼ਨ ਕਰੀ ਜਾਂਦਾ, ਠੀਕ ਹੈ, ਕਿਉਂਕਿ ਤੁਸੀਂ ਉਹ ਮੰਨ ਲਓ ਓਬਜ਼ਰਵਰ ਹੋ, ਦੇਖਣ ਵਾਲੇ ਹੋ, ਠੀਕ ਹੈ। ਜੇ ਤੁਹਾਨੂੰ ਮੈਂ ਪੁੱਛਾਂ ਕਿ ਉਹ 4 ਨੰਬਰ ਵਾਲੇ ਨੂੰ ਪੁੱਛਾਂ, ਮੈਂ ਤੁਹਾਨੂੰ ਪੁੱਛਾਂ ਕਿ 2 ਨੰਬਰ ਵਾਲਾ ਕੀ ਹੈ, ਮੋਸ਼ਨ ਕਰੀ ਜਾਂਦਾ ਕਿਉਂਕਿ ਬੱਸ ਤਾਂ ਚੱਲੀ ਹੈ 100 ਕਿਲੋਮੀਟਰ ਤੇ, ਤਾਂ ਤੁਸੀਂ ਕੀ ਕਹੋਗੇ, ਤੁਸੀਂ ਕੁਛ ਕੁ ਬੱਚਿਆਂ ਜਿਹੜੇ ਨਹੀਂ ਧਿਆਨ ਚ ਕਹਿ ਦੇਣਗੇ ਜੀ ਹਾਂਜੀ ਕਰੀ ਜਾਂਦਾ, ਤੇ ਮੈਂ ਕਹੂੰਗਾ ਕਿ ਉਹ ਜਿਹੜਾ 2 ਨੰਬਰ ਵਾਲਾ ਉਹ ਮੋਸ਼ਨ ਨਹੀਂ ਕਰੀ ਜਾਂਦਾ। ਮੋਸ਼ਨ ਦਾ ਮਤਲਬ ਹੁੰਦਾ ਕੋਈ ਇੱਕ ਚੀਜ਼ ਦਾ ਥੋੜੇ ਟਾਈਮ ਬਾਅਦ ਦੂਸਰੀ ਜਗ੍ਹਾ ਤੇ ਜਾਣਾ, ਬਸ ਜਿਹਨੂੰ ਪਿਓਰ ਪੰਜਾਬੀ ਦੇ ਵਿੱਚ ਕਹਿ ਦੋਗੇ ਤੁਸੀਂ, ਕਿਉਂਕਿ ਉੱਥੇ ਤੁਹਾਨੂੰ ਥਿਊਰੀ ਕਿਸੇ ਨੇ ਨਹੀਂ ਪੁੱਛਣੀ, ਠੀਕ ਹੈ, ਸਿਰਫ ਕਨਸੈਪਟ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਹੋਣੇ ਚਾਹੀਦੇ ਆ। ਮੋਸ਼ਨ ਦਾ ਮਤਲਬ ਸਿੱਧਾ ਸਿੱਧਾ ਇਹ ਦਿਮਾਗ 'ਚ ਬਿਠਾ ਲਓ, ਗਤੀ ਦਾ, ਕਿ ਕੁਛ ਕੁ ਸਮੇਂ ਬਾਅਦ ਜਦੋਂ ਕੋਈ ਚੀਜ਼ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੇ ਚੱਲੀ ਜਾਂਦੀ ਹੈ ਉਹਨੂੰ ਕਹਿੰਦੇ ਆ ਮੋਸ਼ਨ। ਹੁਣ 2 ਨੰਬਰ ਦਾ ਬੈਠਾ 20 ਮਿੰਟ ਬਾਅਦ ਵੀ ਉਹੀ ਸੀਟ ਤੇ ਬੈਠਾ ਹੋਇਆ ਉਹ, ਠੀਕ ਹੈ, ਤਾਂ ਮੋਸ਼ਨ ਕੀ ਹੈ, ਨਹੀਂ ਕਰੀ ਜਾਂਦਾ। ਪਰ ਬੱਸ ਕਰੀ ਜਾਂਦੀ ਹੈ ਮੋਸ਼ਨ, ਕਿਉਂਕਿ ਉਹ 100 ਕਿਲੋਮੀਟਰ ਦੀ ਰਫਤਾਰ ਤੇ ਚੱਲੀ ਹੈ। ਹੁਣ ਦੇਖੋ, ਹੁਣ ਇਹੀ 4 ਨੰਬਰ ਤੁਸੀਂ, ਤੁਹਾਨੂੰ ਮੈਂ 10 ਮਿੰਟ ਬਾਅਦ ਬੱਸ ਦੇ ਬਾਹਰ ਖੜਾ ਦਾ, ਠੀਕ ਹੈ, ਬੱਸ ਦੇ ਬਾਹਰ ਖੜਾ ਦਾ, ਬੱਸ ਖੜੀ ਹੋਈ ਹੈ, ਤੁਸੀਂ ਉਸ ਬੱਸ ਤੋਂ ਕਹਿ ਲਓ ਮੰਨ ਕੇ ਚੱਲੋ 500 ਮੀਟਰ ਦੂਰ ਖੜ ਕੇ ਜਾ ਕੇ, ਠੀਕ ਹੈ, 2 ਨੰਬਰ ਅਜੇ ਵੀ ਵਿੱਚ ਹੈ, ਧਿਆਨ ਨਾਲ ਸਮਝੋ ਮੈਂ ਕੀ ਦੱਸਣ ਜਾ ਰਿਹਾ। ਬੱਸ ਚੱਲ ਪਈ, ਤੁਸੀਂ 500 ਮੀਟਰ ਦੂਰ ਖੜੇ ਆ, ਬੱਸ ਚੱਲੀ ਹੈ 50 ਕਿਲੋਮੀਟਰ ਦੀ ਰਫਤਾਰ ਤੇ, ਉਹ ਜਿਹੜਾ 2 ਨੰਬਰ ਵਾਲਾ ਵਿੱਚ ਬੈਠਾ ਬੈਠਾ ਉਹੀ ਸੀਟ ਤੇ ਬੈਠਾ ਹੈ, ਉਹ ਹਿੱਲਿਆ ਨਹੀਂ, ਠੀਕ ਹੈ, ਉਹ 2 ਨੰਬਰ ਸੀਟ ਤੇ ਹੀ ਬੈਠਾ, ਉਹ ਤੁਹਾਡੇ ਕੋਲੋਂ ਟੱਪ ਗਿਆ। ਹੁਣ ਤੁਸੀਂ ਕੀ ਕਹੋਗੇ ਕਿ ਉਹ ਮੋਸ਼ਨ ਕਰੀ ਜਾਂਦਾ, ਹੁਣ ਤੁਸੀਂ ਕਹੋਗੇ ਯੈਸ, ਕਿਉਂਕਿ ਉਹਨੇ ਆਪਦੀ ਪੋਜੀਸ਼ਨ ਹੈ ਜਿਹੜੀ ਉਹ ਚੇਂਜ ਕਰ ਲਈ, ਬੱਸ ਕਿਉਂਕਿ ਉਹ ਬੱਸ ਨਾਲ ਹੀ ਕੀਤੀ ਉਹਨੇ ਪੋਜੀਸ਼ਨ, ਉਹਨੇ ਨਾ ਕਹਿ ਦਿਓ ਵੀ ਉਹ ਤਾਂ ਉੱਥੇ ਹੀ ਬੈਠਾ, ਤੁਸੀਂ ਬਾਹਰ ਆ ਗਏ, ਤੁਹਾਡੇ ਹਿਸਾਬ ਨਾਲ ਉਹ ਮੋਸ਼ਨ ਕਰ ਗਿਆ, ਠੀਕ ਹੈ, ਜੇ ਉਹ ਉੱਥੇ ਬੈਠਾ ਹੁੰਦਾ ਤਾਂ ਸੀਟ ਬਾਹਰ ਪਈ ਹੋਣੀ ਸੀ, ਕਿਤੇ ਉੱਤੇ ਬੈਠਾ ਹੋਣਾ ਸੜਕ ਦੇ, ਉਹ ਤੁਹਾਡੇ ਹੁਣ ਉੱਥੇ ਤਾਂ ਨਹੀਂ ਖੜਾ ਨਾ ਜਿੱਥੇ ਤੁਸੀਂ ਉਹਨੂੰ ਪਹਿਲਾਂ 5 ਮਿੰਟ ਛੱਡ ਕੇ ਆਏ ਸੀਗੇ, ਉਹ ਕੀ ਹੈ, ਹੋਰ ਵਾਲੇ ਪਿੰਡ ਜਾਂ ਸ਼ਹਿਰ ਚਲਾ ਗਿਆ 10-15 ਮਿੰਟਾਂ ਦੇ ਵਿੱਚ ਵਿੱਚ। ਉਹ ਹੁੰਦਾ ਕਿ ਓਬਜ਼ਰਵਰ ਤੇ ਵੀ ਮੋਸ਼ਨ ਡਿਪੈਂਡ ਕਰਦਾ। ਹੁਣ ਕੁਛ ਦੇਖਣ ਵਾਲੇ ਬੱਸ ਦੇ ਬਾਹਰ ਜਿਹੜਾ ਦੇਖਦਾ ਉਹਨੂੰ ਲੱਗਦਾ ਕਿ ਬਾਹਰਲੀਆਂ ਚੀਜ਼ਾਂ ਗਤੀ ਕਰੀ ਜਾਂਦੀਆਂ ਕਿਉਂਕਿ ਉਹ ਪਿੱਛੇ ਨੂੰ ਜਾਈ ਜਾਂਦੀਆਂ ਹੁੰਦੀਆਂ, ਤੇ ਜਿਹੜੇ ਬਾਹਰ ਖੜੇ ਹੁੰਦੇ ਆ ਉਹਨਾਂ ਨੂੰ ਲੱਗਦਾ ਕਿ ਬੱਸ ਗਤੀ ਕਰੀ ਜਾਂਦੀ ਹੈ, ਅਸੀਂ ਖੜੇ ਹਾਂ, ਠੀਕ ਹੈ, ਤੇ ਓਬਜ਼ਰਵਰ ਤੇ ਡਿਪੈਂਡ ਕਰਦਾ ਹੀ ਕਰਦਾ ਜਿਹੜਾ ਮੋਸ਼ਨ। ਹੁਣ ਇਹ ਕਲੀਅਰ ਹੋ ਗਿਆ, ਹੁਣ ਚੱਲਦੇ ਆਂ ਆਪਾਂ ਅੱਗੇ, ਤੁਹਾਨੂੰ 2 ਚੀਜ਼ਾਂ ਕਲੀਅਰ ਕਰਾਤੀਆਂ, ਹੁਣ ਆ ਗਈਆਂ ਆਪਣੇ ਕੋਲੇ ਕੁਆਂਟੀਟੀਜ਼, ਠੀਕ ਹੈ, ਕੁਆਂਟੀਟੀਜ਼ ਆ ਗਈਆਂ। ਕੁਆਂਟੀਟੀਜ਼ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਠੀਕ ਹੈ, ਇੱਕ ਚੀਜ਼ ਸੁਣ ਲਿਓ, ਉਹ ਹੋ ਗਈ ਯੂਨਿਟ। ਪਹਿਲਾਂ ਇਹ ਸਮਝੋ ਯੂਨਿਟ ਕੀ ਹੈ, ਧਿਆਨ ਨਾਲ ਸਮਝ ਲਿਓ, ਬੜੇ ਵਧੀਆ ਢੰਗ ਨਾਲ ਸਮਝਾਉਂਗਾ ਜਿਵੇਂ ਤੁਹਾਨੂੰ ਮੈਂ ਮੋਸ਼ਨ ਦੱਸਿਆ, ਠੀਕ ਹੈ, ਇਹ ਨਹੀਂ ਕਿ ਥਿਊਰੀਆਂ ਪੜ੍ਹਾ ਦੀਆਂ ਤਾਂ ਬਸ ਹੋ ਗਿਆ ਆਪਣਾ ਕੰਮ, ਨਹੀਂ, ਟਾਈਮ ਭਲਾਂ ਦੀ ਮੈਂ 5 ਮਿੰਟ ਵੱਧ ਲੈ ਲਾਂ ਕਲਾਸ, ਪਰ ਵਧੀਆ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਹੁਣ ਦੇਖੋ ਯੂਨਿਟ ਕੀ ਹੈ, ਯੂਨਿਟ ਇੱਕ ਹੈਗਾ ਰੈਫਰੈਂਸ ਸਟੈਂਡਰਡ, ਰੈਫਰੈਂਸ ਸਟੈਂਡਰਡ। ਤੁਹਾਨੂੰ ਮੈਂ ਸਾਇੰਸ 'ਚ ਜਾਣ ਤੋਂ ਪਹਿਲਾਂ ਇਹਦੀ ਸਭ ਤੋਂ ਪਹਿਲਾਂ ਐਗਜ਼ਾਮਪਲ ਦਊਂਗਾ, ਫਿਰ ਤੁਹਾਨੂੰ ਸਮਝ ਆਊਗਾ ਰੈਫਰੈਂਸ ਸਟੈਂਡਰਡ ਕੀ ਹੁੰਦਾ। ਹੁਣ ਤੁਹਾਨੂੰ ਮੈਂ ਪੁੱਛਾਂ, ਤੁਹਾਨੂੰ ਮੈਂ ਇੱਕ ਚੀਜ਼ ਪੁੱਛਾਂ, ਕਿਲੋਗ੍ਰਾਮ ਕੀ ਹੈ, ਕੇਜੀ ਕੀ ਹੈ, ਤੁਸੀਂ ਕੇਜੀ ਨੂੰ ਵੇਖਿਆ, ਦੇਖੀ ਜਾਂਦੇ। ਹੁਣ ਤੁਹਾਡੇ ਮੈਂ ਸਾਹਮਣੇ ਕਹਾਂ ਕਿ ਇਹ 5 ਕਿਲੋ ਦੀ ਤੁਹਾਡੇ ਕੋਲ ਕੋਈ ਚੀਜ਼ ਪਈ ਹੈ, ਤੁਸੀਂ ਉਹਨੂੰ ਵੇਖੀ ਜਾਂਦੇ ਆ, ਨਹੀਂ, ਕੇਜੀ ਨਹੀਂ ਵਿਖਦਾ ਪਿਆ, ਉਹ ਚੀਜ਼ ਵਿਖੀ ਜਾਂਦੀ ਹੈ ਤੁਹਾਨੂੰ, ਠੀਕ ਹੈ। ਰੈਫਰੈਂਸ ਸਟੈਂਡਰਡ ਦਾ ਮਤਲਬ ਇਹ ਹੈ ਆਪਣੇ ਕੋਲੇ ਕਿ ਕਿਸੇ ਚੀਜ਼ ਨੂੰ ਆਪਾਂ ਆਧਾਰ ਮੰਨ ਲਈਏ, ਠੀਕ ਹੈ, ਰੈਫਰੈਂਸ ਮੰਨ ਲਈਏ, ਆਧਾਰ ਮੰਨ ਲਈਏ ਕਿ ਉਹ ਚੀਜ਼ ਕੀ ਹੈ, ਉਹਦੇ ਬਰਾਬਰ ਦੀ ਹੈ। ਜਿਵੇਂ ਮੈਂ ਤੁਹਾਨੂੰ ਰੈਫਰੈਂਸ ਯੂਨਿਟ ਕਰਾਇਆ ਸੀ ਨਾ, ਉਹਦੇ ਵਿੱਚ
ਜਿਵੇਂ ਆਪਾਂ ਕਾਰਬਨ ਨੂੰ ਮੰਨ ਲਿਆ ਸੀ ਸੀ 12 ਨੂੰ 1 ਬਟਾ 12ਵੇਂ ਹਿੱਸੇ ਨੂੰ ਆਪਾਂ, ਠੀਕ ਹੈ, ਉਵੇਂ ਹੀ ਹੁਣ ਦੇਖੋ ਅੱਗੋਂ ਉਹ ਛੱਡੋ ਕੈਮਿਸਟਰੀ ਟੱਪ ਗਈ ਨਾ, ਹੁਣ ਮੈਂ ਹੋਰ ਸੌਖੀ ਐਗਜ਼ਾਮਪਲ ਦੇ ਦਿੰਦਾ। ਹੁਣ ਮੇਰੇ ਕੋਲ ਕੀ ਹੈ, ਮੇਰੇ ਕੋਲ ਮੰਨ ਕੇ ਚਲੋ ਇੱਕ ਫੋਨ ਲਾ ਲਓ, ਚਲੋ ਮੇਰੇ ਕੋਲ ਕੀ ਹੈ ਫੋਨ ਹੈ, ਠੀਕ ਹੈ, ਫੋਨ ਦਾ ਵੇਟ ਹੈ 500 ਗ੍ਰਾਮ, ਠੀਕ ਹੈ, ਜਾਂ ਚਲੋ 500 ਗ੍ਰਾਮ ਨਹੀਂ ਲਿਖਣਾ ਆਪਾਂ, ਗ੍ਰਾਮ ਵੱਲ ਤਾਂ ਜਾਣਾ ਹੀ ਨਹੀਂ, ਮੇਰੇ ਕੋਲ ਇੱਕ ਫੋਨ ਹੈ, ਠੀਕ ਹੈ, ਚਲੋ ਮੇਰੇ ਕੋਲ ਫੋਨ ਹੈ। ਹੁਣ ਉਦੋਂ ਬਾਅਦ ਕੀ ਹੈ, ਮੈਨੂੰ ਕਿਸੇ ਨੇ ਨਾ, ਮੈਂ ਫੋਨ ਦਾ ਵੇਟ ਜਿਹੜਾ ਚੱਕ ਕੇ ਦੇਖਿਆ ਤਾਂ ਮੈਨੂੰ ਲੱਗਿਆ ਕਿ ਹਾਂ ਇਹ ਐਵਰੇਜ ਹੈ, ਤੇ ਮੈਂ ਫੋਨ ਨੂੰ ਕੀ ਮੰਨ ਲਿਆ, ਰੈਫਰੈਂਸ ਮੰਨ ਲਿਆ, ਠੀਕ ਹੈ, ਮੈਂ ਫੋਨ ਨੂੰ ਕੀ ਮੰਨ ਲਿਆ, ਰੈਫਰੈਂਸ ਮੰਨ ਲਿਆ। ਮੇਰੇ ਕੋਲ ਤੁਸੀਂ ਆਏ, ਤੁਸੀਂ ਕਿਹਾ ਜੀ ਆਹ ਦੇਖਿਓ ਮੇਰੇ ਕੋਲ ਨਾ ਇੱਕ ਕਹਿ ਲਓ 4 ਬੁੱਕਸ ਹੈ, ਠੀਕ ਹੈ, ਤੇ ਮੈਨੂੰ ਦੱਸਿਓ ਅੰਦਾਜ਼ਾ ਜਾਂ ਕੋਈ ਅੰਦਾਜ਼ਾ, ਤੇ ਮੈਂ ਕੀ ਕਹੂੰਗਾ, ਇਹਨੂੰ ਚੱਕੂੰਗਾ ਪਹਿਲਾਂ ਬੁੱਕਸ ਨੂੰ, ਫਿਰ ਕੀ ਕਹੂੰਗਾ ਜੀ ਇਹ ਤਾਂ ਮੇਰੇ ਫੋਨ ਦੇ ਨਾ, ਮੰਨ ਕੇ ਚਲੋ ਬੁੱਕਸ 4 ਹੈ ਨਾ, ਤੇ ਮੈਂ ਕਹੂੰਗਾ ਜੀ ਇਹ ਤਾਂ ਮੇਰੇ 5-6 ਫੋਨਾਂ ਦੇ ਬਰਾਬਰ ਦੀਆਂ, ਠੀਕ ਹੈ, ਇਹੀ ਕਹੂੰਗਾ ਨਾ। ਤੇ ਹੁਣ ਤੁਸੀਂ ਮੇਰੇ ਕੋਲ ਕੀ ਲਿਆਏ, ਤੁਸੀਂ ਮੇਰੇ ਕੋਲ ਲੈ ਆਏ ਬੋਤਲ ਲੈ ਆਏ, ਠੀਕ ਹੈ, ਮੈਂ ਕਹੂੰਗਾ ਜੀ ਇਹ ਤਾਂ ਬੋਤਲ ਹੁੰਦੀ ਕਿੰਨੀ ਕੁ ਹੁੰਦੀ ਆ, ਮੈਂ ਕਹੂੰਗਾ ਜੀ ਇਹ ਤਾਂ ਮੇਰੇ ਫੋਨ ਦੇ ਅੱਧੇ ਫੋਨ ਦੇ ਬਰਾਬਰ ਦੀ ਹੈ, ਮਤਲਬ 0.5 ਜਾਂ 1.2 ਦੇ ਬਰਾਬਰ ਦੀ ਆ, ਮੇਰੇ ਹਾਫ ਫੋਨ ਦੇ ਬਰਾਬਰ ਦੀ ਹੈ। ਹੁਣ ਤੁਸੀਂ ਮੈਨੂੰ ਕਹੋਗੇ ਕਿ ਸਰ ਆ ਮੇਰਾ ਬਾਈਕ ਹੈ, ਠੀਕ ਹੈ, ਮੈਂ ਬਾਈਕ ਚੱਕ ਕੇ ਦੇਖੂੰਗਾ, ਮੈਂ ਬਾਈਕ ਚੱਕ ਕੇ ਦੇਖੂੰਗਾ, ਚਲੋ ਮੰਨ ਲਓ, ਤਾਂ ਫਿਰ ਮੈਂ ਕੀ ਕਹੂੰਗਾ ਜੀ ਇਹ ਤਾਂ ਇਹੋ ਜਿਹੀਆਂ ਬਾਈਕ ਨੂੰ ਬਣਾਉਣ ਵਾਸਤੇ, ਠੀਕ ਹੈ, ਮੇਰੇ 100 ਜਾਂ 200 ਫੋਨ ਲੱਗਣਗੇ। ਕਲੀਅਰ ਹੋਈ ਹੈ ਨਾ ਚੀਜ਼, ਮੈਂ ਫੋਨ ਨੂੰ ਰੈਫਰੈਂਸ ਮੰਨਿਆ ਹੋਇਆ, ਉਵੇਂ ਕੀ ਹੈ ਕੇਜੀ ਕੇਜੀ ਹੈ। ਹੁਣ ਜੇ ਤੁਹਾਨੂੰ ਕੋਈ ਕਹੂਗਾ ਕਿਲੋ, ਠੀਕ ਹੈ, ਹੁਣ ਤੁਸੀਂ ਸਿੱਧਾ ਕਹਿ ਦਿੰਦੇ ਜਿਵੇਂ ਆਪਾਂ ਜਾਂਦੇ ਹਾਂ ਨਾ ਆਪਣੇ ਫੈਮਿਲੀ ਮੈਂਬਰ ਜਾਂ ਤੁਸੀਂ ਜਾਂਦੇ ਹੋ ਭਲਾਂ ਦੀ ਬਾਹਰ ਸ਼ੋਪਿੰਗ ਕਰਨ ਜਾਂ ਕੋਈ ਚੀਜ਼ ਖਰੀਦਣ, ਠੀਕ ਹੈ, ਹੁਣ ਤੁਹਾਨੂੰ ਕੋਈ ਕੀ ਹੈ ਕਿ ਮੰਨ ਕੇ ਮੈਂ ਹੁਣੇ ਤੁਹਾਨੂੰ ਪੁੱਛਾਂ ਕਿ ਸੇਬ ਕਿਲੋ ਸੇਬ ਲੈਣੇ ਆ ਜੀ, ਤੁਸੀਂ ਕਹਿ ਦੋਗੇ ਜੀ 5-7 ਸੇਬ ਚੜ ਜਾਣਗੇ, ਠੀਕ ਹੈ, ਤੁਸੀਂ ਉਹ ਤਾਂ ਨਹੀਂ ਵੇਖਿਆ ਨਾ, ਤੋਲ ਕੇ ਨਹੀਂ ਵੇਖਿਆ, ਸਿਰਫ ਉਹਨੂੰ ਇੱਕ ਆਪਾਂ ਰੈਫਰੈਂਸ ਮੰਨਿਆ, ਉਹਦੇ ਬਰਾਬਰ ਰੱਖ ਕੇ ਦੇਖ ਲਿਆ ਅੰਦਾਜ਼ੇ 'ਚ, ਠੀਕ ਹੈ। ਹੁਣ ਜੇ ਮੈਂ ਤੁਹਾਨੂੰ ਪੁੱਛ ਲਾਂ ਕਿ ਮੀਟਰ ਕੀ ਹੈ, ਤੁਸੀਂ ਇੱਕ ਹੱਥ ਨਾਲ ਇਸ਼ਾਰਾ ਕਰਕੇ ਦੱਸ ਦੋਗੇ ਜੀ ਐਡਾ ਕੁ ਹੁੰਦਾ ਮੀਟਰ, ਠੀਕ ਹੈ, ਤੁਹਾਨੂੰ ਪੱਕਾ ਕਿਸੇ ਨੂੰ ਵੀ ਨਹੀਂ ਪਤਾ, ਠੀਕ ਹੈ, ਸਿਰਫ ਇੱਕ ਆਪਾਂ ਰੈਫਰੈਂਸ ਮੰਨ ਕੇ ਚੱਲੀ ਜਾਂਦੇ ਕਿ ਕੇਜੀ ਆਹ ਹੁੰਦਾ, ਠੀਕ ਹੈ, ਮੀਟਰ ਆਹ ਹੁੰਦਾ, ਸੈਕਿੰਡ ਆਹ ਹੁੰਦਾ, ਠੀਕ ਹੈ, ਮਿੰਟ ਆਹ ਹੁੰਦਾ, ਉਦੋਂ ਬਾਅਦ ਘੰਟੇ ਆਹ ਹੁੰਦੇ ਆ, ਦਿਨ ਆਹ ਹੁੰਦੇ, ਇਹ ਰੈਫਰੈਂਸ ਮੰਨੇ ਹੋਏ ਸਾਰੇ ਪੁਆਇੰਟ। ਹੁਣ ਚੱਲਦੇ ਆਪਾਂ ਅੱਗੇ, ਹੁਣ ਆ ਜਾਓ ਯੂਨਿਟ ਦੇ, ਯੂਨਿਟ ਕੀ ਹੁੰਦਾ ਆਪਣੇ ਕੋਲੇ, ਇਟ ਇਜ਼, ਹੁਣ ਤੁਹਾਨੂੰ ਸਮਝ ਆਊਗਾ ਕਿ ਰੈਫਰੈਂਸ ਪੁਆਇੰਟ ਕੀ ਹੁੰਦਾ, ਜਿਨ੍ਹਾਂ ਨੂੰ ਹਜੇ ਤੱਕ ਸਮਝ ਹੀ ਨਹੀਂ ਸੀਗਾ ਕਿ ਰੈਫਰੈਂਸ ਕੀ ਹੈ ਆਪਣੇ ਕੋਲੇ। ਇਟ ਇਜ਼ ਰੈਫਰੈਂਸ ਸਟੈਂਡਰਡ, ਠੀਕ ਹੈ, ਇਨ ਟਰਮਸ ਆਫ ਵਿਚ ਐਨੀ, ਠੀਕ ਹੈ, ਪੀ ਕਿਊ ਫਿਜ਼ੀਕਲ ਕੁਆਂਟਿਟੀ, ਪੀ ਕਿਊ ਆਫ ਲਿਖਤਾ ਮੈਂ, ਕੈਨ ਬੀ ਮੈਜ਼ਰਡ। ਹੁਣ ਧਿਆਨ ਦਿਓ ਇਹਦੇ ਵਿੱਚ ਕੀ ਹੈ, ਹੁਣ ਆਪਣੇ ਕੋਲ ਕੀ ਹੈ ਕਿ ਰੈਫਰੈਂਸ ਯੂਨਿਟ ਕੀ ਹੈ, ਇੱਕ ਰੈਫਰੈਂਸ ਪੁਆਇੰਟ ਆਪਣੇ ਕੋਲੇ, ਜਿਵੇਂ ਮੈਂ ਮੋਬਾਈਲ ਨੂੰ ਮੰਨਿਆ ਸੀ ਨਾ, ਉਵੇਂ ਆਪਾਂ ਯੂਨਿਟ ਨੂੰ ਮੰਨਿਆ ਹੋਇਆ ਕਿ ਰੈਫਰੈਂਸ ਪੁਆਇੰਟ ਹੈ ਯੂਨਿਟ। ਤੇ ਰੈਫਰੈਂਸ ਪੁਆਇੰਟ ਦਾ ਕੰਮ ਕੀ ਹੁੰਦਾ, ਜਦੋਂ ਇਹ ਕੀ ਕਰਦਾ ਫਿਜ਼ੀਕਲ ਕੁਆਂਟਿਟੀ ਨੂੰ ਮੈਜ਼ਰ ਕਰਦਾ। ਹੁਣ ਕਦੇ ਕਦੇ ਵਿੱਚ ਕਰ ਸਕਦਾ, ਫਿਜ਼ੀਕਲ ਕੁਆਂਟਿਟੀ ਤਾਂ ਕਿੰਨੀਆਂ ਹੀ ਆ, ਤੁਸੀਂ ਲਾਈਟ ਲੈ ਲਓ ਇਹ ਵੀ ਫਿਜ਼ੀਕਲ ਕੁਆਂਟਿਟੀ ਹੈ, ਤੁਸੀਂ ਉਸ ਤੋਂ ਬਾਅਦ ਕੀ ਹੈ ਵੇਟ ਲੈ ਲਓ ਇਹ ਵੀ ਫਿਜ਼ੀਕਲ ਕੁਆਂਟਿਟੀ ਹੈ ਆਪਣੇ ਕੋਲੇ, ਠੀਕ ਹੈ। ਹੁਣ ਦੇਖੋ ਕੋਈ ਚੀਜ਼ ਦਾ ਮਾਸ ਲੈ ਲਓ, ਟਾਈਮ ਲੈ ਲਓ, ਸਾਰੀਆਂ ਫਿਜ਼ੀਕਲ ਕੁਆਂਟਿਟੀਜ਼ ਆ ਆਪਣੇ ਕੋਲੇ, ਗੈਸ ਦੱਸ ਰਿਹਾ ਤੁਹਾਨੂੰ, ਠੀਕ ਹੈ। ਹੁਣ ਇਹਨੂੰ ਕਾਹਦੇ 'ਚ ਮੈਜ਼ਰ ਕਰ ਸਕਦੇ ਹਾਂ, ਲੈਂਥ ਦੇ ਵਿੱਚ ਕਰ ਸਕਦੇ ਹਾਂ, ਠੀਕ ਹੈ, ਹੋਰ ਆਪਾਂ ਕਾਹਦੇ ਵਿੱਚ ਕਰ ਸਕਦੇ ਹਾਂ, ਟਾਈਮ ਦੇ ਵਿੱਚ ਕਰ ਸਕਦੇ ਹਾਂ, ਹੋਰ ਆਪਾਂ ਟੈਂਪਰੇਚਰ ਦੇ ਵਿੱਚ ਕਰ ਸਕਦੇ ਹਾਂ। ਹੁਣ ਲੈਂਥ ਦੇ ਵਿੱਚ ਕੀ ਕਹੋਗੇ, ਸੈਂਟੀਮੀਟਰ ਦੀ ਹੈ, ਇਹ ਤਾਂ ਮੀਟਰ ਦੀ ਹੈ ਜੀ, ਠੀਕ ਹੈ, ਇਹ ਆਪਣੇ ਕੋਲ ਕੀ ਹੈ ਹੋਰ ਕਿਲੋਮੀਟਰ 'ਚ ਹੈ। ਟਾਈਮ 'ਚ ਕੀ ਕਹਿ ਦੋਗੇ ਤੁਸੀਂ, ਇਹ ਤਾਂ ਸੈਕਿੰਡ ਹੈ, ਇਹਦਾ ਮਿੰਟ ਹੈ, ਇਹਦਾ ਆਰਸ ਹੈ, ਠੀਕ ਹੈ। ਉਸ ਤੋਂ ਬਾਅਦ ਟੈਂਪਰੇਚਰ 'ਚ ਕਹਿ ਦੋਗੇ, ਮੈਂ ਕਰਾਇਆ ਹੋਇਆ ਨਾ, ਡਿਗਰੀ ਫਾਰਨਹਾਈਟ ਤੇ ਕੈਲਵਿਨ ਹੈ, ਠੀਕ ਹੈ, ਸਮੇਂ ਲੱਗੀ ਜਾਂਦੀ ਹੈ। ਯੂਨਿਟ 'ਚ ਸਾਰੀਆਂ ਚੀਜ਼ਾਂ ਆਉਂਦੀਆਂ, ਇਹ ਸਾਰੀਆਂ ਯੂਨਿਟ ਹੈ, ਕਾਹਦੀਆਂ ਯੂਨਿਟ ਹੈ, ਇਹ ਮੈਜ਼ਰਡ ਕਰਨ ਵਾਸਤੇ ਹੈ ਕਿਸੇ ਵੀ ਫਿਜ਼ੀਕਲ ਕੁਆਂਟਿਟੀ ਨੂੰ, ਠੀਕ ਹੈ, ਜਾਂ ਫਿਜ਼ਿਕਸ ਦੀ ਕੁਆਂਟਿਟੀ ਨੂੰ ਕੁਛ ਵੀ ਕਹਿ ਸਕਦੇ। ਹੁਣ ਆ ਜਾਓ ਅੱਗੇ, ਹੁਣ ਜੇ ਤੁਹਾਨੂੰ ਵੀ ਪੁੱਛ ਲਏ ਕਿ ਆਪਣੀ ਜਿਹੜੀ ਕੀ ਹੈ ਸਟੈਂਡਰਡ, ਸਟੈਂਡਰਡ ਸਟੈਂਡਰਡ ਯੂਨਿਟ ਕਿਹੜੀ ਹੈ, ਠੀਕ ਹੈ, ਜਿਹਨੂੰ ਆਪਾਂ ਸਾਰੇ ਵਰਡ ਮੰਨ ਕੇ ਚੱਲਦੇ ਹਾਂ, ਸਾਰਾ ਵਰਡ ਜਿਹੜਾ ਉਹਨੂੰ ਕੀ ਹੈ ਇੱਕੋ ਸੇਮ ਮੰਨਦਾ, ਠੀਕ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵਿਦੇਸ਼ੀ ਭਾਸ਼ਾ ਵੀ ਵਿੱਚ ਜਿਹੜੀ ਕਹਿ ਲਓ ਆਪਣੀ ਫੋਰਨ ਲੈਂਗੁਏਜ ਹੈਗੀ ਇੰਗਲਿਸ਼ ਹੈ, ਮਤਲਬ ਆਪਾਂ ਬਾਹਰਲਿਆਂ ਨਾਲ ਵੀ ਉਸੇ ਨਾਲ ਹੀ ਗੱਲ ਕਰਦੇ ਹਾਂ। ਤਾਂ ਹੁਣ ਜੇ ਕੋਈ ਮੰਨ ਕੇ ਚੱਲੋ ਬਾਹਰੋਂ ਕੋਈ ਫੋਰਨਰ ਆਉਂਦਾ ਹੈ, ਠੀਕ ਹੈ, ਜੇ ਤੁਸੀਂ ਉਹਨੂੰ ਕਹੋਗੇ ਜੀ ਇਹ ਕੀ ਕਿਲੋਗ੍ਰਾਮ ਹੈ, ਉਹ ਸਮਝ ਜੂਗਾ, ਮਤਲਬ ਉਹਨੂੰ ਪਤਾ ਹੈ ਯੂਨਿਟ ਦਾ। ਜੇ ਤੁਸੀਂ ਕਹੋਗੇ ਜੀ ਇਹ ਤਾਂ ਸੈਕਿੰਡ ਹੈ, ਉਹਨੂੰ ਪਤਾ ਹੈ ਸੈਕਿੰਡ ਦਾ। ਜੇ ਤੁਸੀਂ ਕਹੋਗੇ ਜੀ ਇਹ ਤਾਂ ਮੀਟਰ ਹੈ, ਉਹਨੂੰ ਮੀਟਰ ਦਾ ਵੀ ਪਤਾ। ਕਿਉਂ ਪਤਾ? ਕਿਉਂਕਿ ਸਾਰਾ ਇੱਕ ਯੂਨਿਟ ਸੈੱਟ ਕੀਤਾ ਹੋਇਆ, ਸਾਰੇ ਜਨਤਾ ਨੇ ਇਕੱਠੇ ਹੋ ਗਏ। ਪਹਿਲਾਂ ਕੀ ਹੈ
ਪਹਿਲਾਂ ਚੱਲਦਾ ਸੀ FPS, ਠੀਕ ਹੈ, ਉਹ ਇੰਗਲੈਂਡ ਵਾਲੇ ਕਹਿੰਦੇ ਅਸੀਂ ਇਹ ਰੱਖਾਂਗੇ, CGSO ਕਹਿੰਦੇ ਜੀ, ਅਮਰੀਕਾ ਵਾਲੇ ਕਹਿੰਦੇ ਇਹ ਅਸੀਂ ਰੱਖਾਂਗੇ, ਉਸ ਤੋਂ ਬਾਅਦ MKS ਆ ਗਿਆ ਆਪਣੇ ਵਾਲੇ ਕਹਿੰਦੇ, ਜਿਹੜੇ ਇੰਡੀਆ ਵਾਲੇ ਕਹਿੰਦੇ ਇਹ ਰੱਖਾਂਗੇ, ਹੁਣ ਇੰਡੀਆ ਵਾਲੇ ਗਏ ਅਮਰੀਕਾ 'ਚ ਉਹ ਉਲਝ ਗਏ ਕਿਉਂਕਿ ਉਹਨਾਂ ਦਾ CGS ਚੱਲਦਾ ਸੀ, ਅਮਰੀਕਾ ਵਾਲੇ ਗਏ ਇੰਗਲੈਂਡ 'ਚ ਉਹ ਉਲਝ ਗਏ ਕਿਉਂਕਿ ਉਹਨਾਂ ਦਾ FPS ਚੱਲਦਾ ਸੀ, ਫਿਰ ਸਾਰਿਆਂ ਨੇ ਕੁਛ ਕੁ ਸਮੇਂ ਬਾਅਦ ਜਿਹੜਾ ਧੱਕੇ ਖਾ ਕੇ ਇੱਕ ਸੰਸਥਾ ਬਣਾ ਕੇ ਜਾਂ ਉਹਨਾਂ ਨੂੰ ਬੁਲਾਇਆ ਸਾਰਿਆਂ ਨੂੰ, ਕਹਿੰਦੇ ਜੀ ਹੁਣ ਦੇਖ ਲਓ ਕਿਹੜਾ ਕਿਹੜਾ ਤੁਹਾਨੂੰ ਸਹੀ ਲੱਗਦਾ, ਤਾਂ ਸਾਰਿਆਂ ਨੇ ਕੀ ਹੈ ਇੱਕ ਰੈ ਬਣਾਈ, ਰੈ ਬਣਾਉਣ ਤੋਂ ਬਾਅਦ ਕਿਹੜਾ ਯੂਨਿਟ ਸੈੱਟ ਕੀਤਾ ਇੱਕ, ਉਹਨੂੰ ਕੀਤਾ MKS। ਹੁਣ ਇਹ ਕੀ ਹੈ MKS ਆਪਣੇ ਕੋਲ ਕੀ ਹੈ M ਮੀਟਰ, ਠੀਕ ਹੈ, ਇਹ ਕੀ ਹੈ ਆਪਣੇ ਕੋਲ ਕਿਲੋਗ੍ਰਾਮ, ਐਸ ਕੀ ਹੈ ਸੈਕਿੰਡ। ਕਲੀਅਰ ਹੋ ਗਿਆ, M ਮੀਟਰ, ਕਿਲੋਗ੍ਰਾਮ ਤੇ ਸੈਕਿੰਡ। ਮੀਟਰ ਚ ਕਿਹਨੂੰ ਮੰਨਦੇ ਆ ਆਪਾਂ, ਮੀਟਰ ਚ ਮੰਨਦੇ ਆ ਆਪਾਂ ਲੈਂਥ ਕੋਈ ਵੀ, ਠੀਕ ਹੈ, ਜੇ ਤੁਹਾਨੂੰ ਲੈਂਥ ਦਾ ਕੋਈ ਐਸਾ ਯੂਨਿਟ ਪੁੱਛ ਲੈਂਦਾ ਤਾਂ ਮੀਟਰ ਆ ਜਾਂਦਾ। ਕਿਲੋ ਕਿਹਦੇ ਚ ਆਪਾਂ ਮੰਨਦੇ ਆ, ਉਹ ਮੰਨਦੇ ਆ ਮਾਸ, ਕਿਸੇ ਦਾ ਮਾਸ ਪੁੱਛ ਲਿਆ ਕਿਲੋਗ੍ਰਾਮ ਚ ਆ ਜਾਂਦਾ। ਸੈਕਿੰਡ ਕੀ ਹੈ ਆਪਣੇ ਕੋਲ ਟਾਈਮ, ਜੇ ਕੋਈ ਟਾਈਮ ਦੇ ਰੈਫਰੈਂਸ ਪੁਆਇੰਟ ਰੱਖ ਕੇ ਗੱਲ ਕਰਦੇ ਆ ਤਾਂ ਉਹ ਸੈਕਿੰਡ ਆ ਜਾਂਦੀ ਹੈ ਆਪਣੇ ਕੋਲੇ। ਕਲੀਅਰ ਹੋ ਗਿਆ, ਹੁਣ ਜੇ ਤੁਹਾਨੂੰ ਕੋਈ ਪੁੱਛ ਲੇ ਆਪਣਾ MKS ਕੀ ਹੈ, ਆਪਣਾ ਇੱਕ ਰੈਫਰੈਂਸ ਪੁਆਇੰਟ ਯੂਨਿਟ ਹੈ, ਤੇ ਇਹਨੂੰ ਆਪਾਂ ਕੀ ਕਹਿੰਦੇ ਆ, ਇਹਨੂੰ ਕਹਿੰਦੇ ਆ ਆਪਾਂ SI ਯੂਨਿਟ ਸਿਸਟਮ। ਹੁਣ ਸਮੇਂ ਲੱਗ ਗਈ SI ਯੂਨਿਟ ਸਿਸਟਮ ਕੀ ਹੁੰਦਾ, ਆਪਣਾ SI ਯੂਨਿਟ ਸਾਰਿਆਂ ਦਾ ਸਿਸਟਮ ਕੀ ਹੈ MKS ਹੈ, ਮੀਟਰ ਕਿਲੋਮੀਟਰ ਸੈਕਿੰਡ। ਬਸ ਹੁਣ ਨਹੀਂ ਭੁੱਲਣਾ, ਕਦੇ ਤੁਹਾਨੂੰ SI ਯੂਨਿਟ ਵੀ ਪੁੱਛਿਆ ਜਾਵੇ ਸਿਰਫ ਅੰਦਾਜ਼ਾ ਜਿਹਾ ਰੱਖ ਲੈਣਾ ਦਿਮਾਗ 'ਚ। ਜੇ ਤੁਹਾਨੂੰ ਕੋਈ ਪੁੱਛ ਲੇ ਸਪੀਡ ਦਾ ਕੀ ਹੈ, ਸਪੀਡ ਕੀ ਕਰਦੀ ਹੈ, ਡਿਸਟੈਂਸ ਆਪਣੀ, ਸਪੀਡ ਕੀ ਹੈ, ਟਾਈਮ ਲੈਂਦੀ ਹੈ ਨਾ, ਟਾਈਮ ਦਾ ਕੀ ਹੈ ਆਪਣੇ ਕੋਲ ਸੈਕਿੰਡ ਹੈ, ਠੀਕ ਹੈ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਹੁਣ SI ਯੂਨਿਟ ਨੂੰ ਆਪਾਂ ਫੁੱਲ ਫਾਰਮ ਦੇ ਵਿੱਚ ਕੀ ਕਾਊਂਟ ਕਰ ਲੈਂਦੇ ਹਾਂ, SI ਯੂਨਿਟ ਨੂੰ ਆਪਾਂ ਕੀ ਕਾਊਂਟ ਕਰ ਲੈਂਦੇ ਹਾਂ, ਇੰਟਰਨੈਸ਼ਨਲ ਸਿਸਟਮ, ਠੀਕ ਹੈ, ਇੰਟਰਨੈਸ਼ਨਲ ਸਿਸਟਮ ਆਫ ਯੂਨਿਟ। ਤੁਸੀਂ ਕਹੋਗੇ SI ਹੈ ਤਾਂ ਇਹ ਹੋਰ ਲੈਂਗੁਏਜ ਦੇ ਵਿੱਚ ਇੰਟਰਨੈਸ਼ਨਲ ਸਿਸਟਮ ਹੈ, ਇੰਟਰਨੈਸ਼ਨਲ ਯੂਨਿਟ ਕਹਿੰਦੇ ਇਹਨੂੰ, ਆਈ ਥਿੰਕ ਗ੍ਰੀਕ ਜਾਂ ਫਰਾਂਸ ਦੇ ਵਿੱਚ ਹੈਗਾ, ਠੀਕ ਹੈ, ਮੈਂ ਕਲੈਰਿਟੀ ਕਰਕੇ ਦੱਸ ਦੂੰਗਾ, ਫਿਰ ਇੰਨਾ ਕੁ ਮੰਨ ਕੇ ਚੱਲੋ, ਪਰ ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਇੰਟਰਨੈਸ਼ਨਲ ਸਿਸਟਮ ਆਫ ਯੂਨਿਟ, ਠੀਕ ਹੈ, ਤਾਂ ਤੇ SI ਤਾਂ ਕਹਿੰਦੇ ਆ ਸਿਸਟਮ ਹੈ ਇੰਟਰਨੈਸ਼ਨਲ ਯੂਨਿਟ, ਇਹੀ ਹੈ SI, ਠੀਕ ਹੈ। ਤਾਂ ਹੁਣ ਕਲੀਅਰ ਹੋ ਗਿਆ, ਹੁਣ ਚੱਲਦੇ ਆਪਾਂ ਅੱਗੇ, ਹੁਣ ਆ ਜਾਓ ਆਪਣੇ ਕੋਲ ਮੋਸ਼ਨ। ਮੋਸ਼ਨ ਕਿੰਨੇ ਟਾਈਪਸ ਦਾ ਆਪਣੇ ਕੋਲ, ਮੋਸ਼ਨ ਮੇਨ ਆਪਣੇ ਕੋਲ ਕਿੰਨੇ ਟਾਈਪ ਦਾ ਮੋਸ਼ਨ ਹੈਗਾ, ਦੋ ਟਾਈਪ ਦਾ, ਕਿਹੜਾ ਕਿਹੜਾ ਆਪਣੇ ਕੋਲ ਹੈਗਾ, ਰੈਸਟ, ਹੋਰ ਕਿਹੜਾ ਹੈਗਾ ਆਪਣੇ ਕੋਲ, ਸਟੇਟ ਆਫ ਮੋਸ਼ਨ, ਸਟੇਟ ਆਫ ਮੋਸ਼ਨ, ਠੀਕ ਹੈ, ਸਟੇਟ ਆਫ ਰੈਸਟ। ਇਹ ਤਾਂ ਮੈਂ ਵੈਸੇ ਗੱਲਾਂ ਗੱਲਾਂ 'ਚ ਕਰਾ ਦਾ ਤੁਹਾਨੂੰ। ਹੁਣ ਦੇਖੋ, ਜੇ ਤੁਸੀਂ 5 ਵਜੇ ਸੁੱਤੇ ਆ ਸ਼ਾਮ ਨੂੰ, ਠੀਕ ਹੈ, ਤੇ 6 ਵਜੇ ਉੱਠ ਗਏ, ਠੀਕ ਹੈ, ਕਰਦੇ ਤੁਹਾਨੂੰ ਵੇਖੀ ਜਾਂਦੇ ਪਿਆਂ ਨੂੰ, ਤਾਂ ਉਹਨਾਂ ਵਾਸਤੇ ਤੁਸੀਂ ਕੀ ਹੈ, ਰੈਸਟ ਕਰੀ ਜਾਂਦੇ, ਕੋਈ ਵੀ ਕਰਿਆ ਕੀਤੀ ਨਹੀਂ, ਜਦੋਂ ਤੁਸੀਂ ਕੋਈ ਵੀ ਗਤੀ ਨਹੀਂ ਹੋਈ, ਘੰਟਾ ਟੱਪ ਗਿਆ, ਕੋਈ ਵੀ ਗਤੀ ਨਹੀਂ ਹੋਈ, ਤਾਂ ਉਹ ਕੀ ਹੈ, ਸਟੇਟ ਆਫ ਰੈਸਟ ਹੈ। ਜੇ ਕੋਈ ਚੀਜ਼ ਤੁਸੀਂ ਕਿਤੇ ਚੱਕ ਕੇ ਰੱਖਤੀ, ਤਾਂ ਉਹ ਭਲਾ ਦੀ 3 ਦਿਨਾਂ ਬਾਅਦ ਵੇਖੋ ਉੱਥੇ ਪਈ ਆ, ਉਹ ਕਿਹੜੀ ਮੋਸ਼ਨ ਦੇ ਵਿੱਚ ਹੈ, ਰੈਸਟ ਮੋਸ਼ਨ ਦੇ ਵਿੱਚ ਹੈ, ਠੀਕ ਹੈ। ਹੁਣ ਆ ਜਾਓ ਸਟੇਟ ਆਫ ਮੋਸ਼ਨ, ਜੇ ਕੋਈ ਚੀਜ਼ ਚੱਲੀ ਜਾਂਦੀ ਆ ਉਹ ਕੀ ਹੈ, ਸਟੇਟ ਆਫ ਮੋਸ਼ਨ, ਜਾਂ ਜੇ ਕੋਈ ਚੀਜ਼ ਟਾਈਮ ਦੇ ਹਿਸਾਬ ਨਾਲ ਆਪਣੀ ਪੋਜੀਸ਼ਨ ਚੇਂਜ ਕਰੀ ਜਾਂਦੀ ਆ, ਉਹ ਵੀ ਕੀ ਹੈ, ਸਟੇਟ ਆਫ ਮੋਸ਼ਨ ਹੈ। ਚੀਜ਼ਾਂ ਪਤਾ ਲੱਗੀ ਜਾਂਦੀਆਂ। ਹੁਣ ਜੇ ਪ੍ਰਿਥਵੀ ਨੂੰ ਕਹਿ ਦਾਂਗੇ ਆਪਾਂ ਘੰਟੇ, 1 ਦਿਨ ਬਾਅਦ ਦੇਖਾਂਗੇ ਉਹਨੇ ਹੋਰ ਜਗ੍ਹਾ ਤੇ ਹੋ ਜਾਣਾ, ਉਹਨੇ ਦੂਸਰੀ ਜਗ੍ਹਾ ਤੇ, ਉਹਨੇ ਚੱਲਦੇ ਰਹਿਣਾ, ਉਹ ਵੀ ਕੀ ਹੈ, ਇੱਕ ਮੋਸ਼ਨ ਹੈ, ਪਰਾਂ ਦੀ ਉਹ ਸਰਕੂਲਰ ਮੋਸ਼ਨ ਕਹਿ ਦਿੰਦੇ ਆ ਉਹਨੂੰ, ਠੀਕ ਹੈ, ਹੁੰਦੀ ਤਾਂ ਵੈਸੇ ਉਹ ਦੂਸਰੀ ਹੈ। ਚਲੋ ਹੁਣ ਅੱਗੋਂ ਚੱਲਦੇ ਹਾਂ ਆਪਾਂ, ਹੁਣ ਪਹਿਲਾਂ ਗੱਲ ਕਰਦੇ ਹਾਂ ਫਿਜ਼ੀਕਲ ਕੁਆਂਟੀਟੀਜ਼ ਦੀ, ਠੀਕ ਹੈ, ਫਿਜ਼ੀਕਲ ਕੁਆਂਟੀਟੀਜ਼। ਹੁਣ ਇਹ ਕੀ ਹੁੰਦਾ, ਇਹਦੇ ਵਿੱਚ ਆਉਂਦੀਆਂ ਅਦਿਸ਼ ਰਾਸ਼ੀ ਤੇ ਸਦਿਸ਼ ਰਾਸ਼ੀ, ਠੀਕ ਹੈ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਹੋ ਤੁਸੀਂ ਸਕੇਲਰ ਕੁਆਂਟਿਟੀ ਤੇ ਵੈਕਟਰ ਕੁਆਂਟਿਟੀ, ਵੈਕਟਰ ਕੁਆਂਟਿਟੀ, ਠੀਕ ਹੈ। ਹੁਣ ਇਹ ਹੁੰਦੇ ਕੀ ਹੈ, ਐਗਜ਼ਾਮਪਲ ਤੋਂ ਚੱਲਾਂਗੇ, ਠੀਕ ਹੈ, ਇੱਕ ਐਗਜ਼ਾਮਪਲ ਤੋਂ ਚੱਲਦੇ ਹਾਂ। ਫਿਜ਼ੀਕਲ ਕੁਆਂਟਿਟੀ ਦੀ ਪਹਿਲਾਂ ਤੁਸੀਂ ਡੈਫੀਨੇਸ਼ਨ ਨਹੀਂ, ਪਹਿਲਾਂ ਐਗਜ਼ਾਮਪਲ ਸੁਣੋ, ਜਿਸ ਉਹਦੇ ਹਿਸਾਬ ਨਾਲ ਸਮਝਣਾ। ਤਾਂ ਹੁਣ ਦੇਖੋ, ਮੰਨ ਕੇ ਚੱਲੋ ਕਿ ਇੱਕ ਜਾਨਵਰ ਹੈ, ਠੀਕ ਹੈ, ਜਾਨਵਰ ਮੰਨ ਕੇ ਚੱਲੋ ਬੈਲ ਹੈ, ਠੀਕ ਹੈ, ਬੈਲ ਕਹਿ ਲਓ, ਗਧਾ ਕਹਿ ਲਓ, ਠੀਕ ਹੈ, ਕੁਛ ਵੀ ਕਹਿ ਲਓ, ਉਹਨੂੰ ਨਾ ਇਹ ਪਤਾ ਕਿ ਉਹਦੇ ਕੋਲ ਜ਼ੋਰ ਹੈ, ਠੀਕ ਹੈ, ਸ਼ਕਤੀ ਆ ਉਹਦੇ ਕੋਲ। ਹੁਣ ਜੇ ਹੁਣ ਇਹ ਵੀ ਪਤਾ ਕਿ ਜਿਵੇਂ ਸਰਕਸ ਦੇ ਵਿੱਚ ਦੇਖਿਆ ਨਾ ਤੁਸੀਂ, ਸਰਕਸ ਦੇ ਵਿੱਚ ਕੀ ਹੈ, ਸ਼ੇਰ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ, ਪਰ ਉਹਨੂੰ ਇੱਕ ਡੰਡੇ ਜੇ ਤੇ ਨਚਾਉਂਦੇ ਰਹਿੰਦੇ ਆ। ਸ਼ੇਰ ਕੋਲੇ ਕੀ ਹੈ, ਇੰਨਾ ਕੁ ਜ਼ੋਰ ਹੈ ਕਿ ਉਹ 30-40 ਜਣਿਆਂ ਦਾ ਉਹੀ ਕਹਿ ਲਓ ਹਨੇਰੀ ਬੰਨਦੇ ਉੱਥੇ ਬੈਠਿਆਂ ਬੈਠਿਆਂ ਦੀ, ਪਰ ਉਹ ਇੱਕ ਸਿਰਫ ਡੰਡੇ ਤੋਂ ਡਰੀ ਜਾਂਦਾ। ਹੁਣ ਉਹਦਾ ਉੱਥੇ ਆਪਣਾ ਲਿੰਕ ਕਿਵੇਂ ਹੁੰਦਾ ਹੈ ਆਪਣੀ ਇਸ ਕੁਆਂਟਿਟੀ ਦੇ ਨਾਲ, ਹੁਣ ਦੇਖੋ, ਹੁਣ ਸ਼ੇਰ ਕੋਲ ਕੀ ਹੈ, ਸ਼ਕਤੀ ਹੈਗੀ ਹੈ,
ਠੀਕ ਹੈ, ਉਹਦੇ ਕੋਲ ਕੀ ਹੈ ਪਰਿਮਾਣ ਹੈਗਾ, ਠੀਕ ਹੈ, ਪਰ ਉਹਦੇ ਕੋਲ ਇੱਕ ਚੀਜ਼ ਹੈ ਨਹੀਂ ਕਿ ਉਹ ਇੰਪਲੀਮੈਂਟ ਕਿਵੇਂ ਕਰੇ ਉਹਨੂੰ, ਉਹਦੇ ਕੋਲ ਇੱਕ ਸੋਚ ਹੈ ਨਹੀਂ ਕਿ ਹਾਂ ਜੇ ਮੈਂ ਇਹ ਚਾਹਾਂ ਤਾਂ ਇਹ ਕਰ ਸਕਦਾ, ਠੀਕ ਹੈ, ਆਪਣੇ ਇੱਕ ਏਰੀਏ 'ਚ ਹੀ ਬੰਨਿਆ ਹੋਇਆ। ਜਿਵੇਂ ਇੱਕ ਹੋਰ ਐਗਜ਼ਾਮਪਲ ਹੈਗੀ ਹੈ ਕਿ ਹਾਥੀ ਨੂੰ ਛੋਟੇ ਹੁੰਦੇ ਨਾ ਜਦੋਂ ਨਿੱਕਾ ਜਿਹਾ ਹੁੰਦਾ ਜਿਵੇਂ ਹੀ ਛੋਟਾ ਜਿਹਾ, ਉਹਨੂੰ ਕੀ ਇੱਕ ਜੰਗਲ ਉਹਦੇ ਨਾਲ ਸੰਗਲੀ ਨਾਲ ਬੰਨ ਦਿੰਦੇ ਆ, ਸੁਣੀ ਹੋਣੀ ਆਈ ਥਿੰਕ ਸਟੋਰੀ ਤੁਸੀਂ, ਜਾਂ ਉਹਨੂੰ ਸੰਗਲ ਨਾਲ ਬੰਨ ਦਿੰਦੇ ਆ, ਤਾਂ ਉਹ ਕੀ ਹੈ ਉਹ ਇੱਕ ਬੜਾ ਜ਼ੋਰ ਲਾਉਂਦਾ, ਉਹਨੇ 2 ਮਹੀਨੇ 4 ਮਹੀਨੇ ਇੰਨਾ ਕੁ ਜ਼ੋਰ ਲਾਉਂਦਾ ਕਿ ਉਹ ਟੁੱਟਦੀ ਨਹੀਂ ਉਹਦੇ ਤੋਂ, ਫਿਰ ਉਹਦੇ ਦਿਮਾਗ 'ਚ ਹੀ ਬੈਠ ਜਾਂਦਾ ਕਿ ਇਹ ਚੀਜ਼ ਹੁਣ ਮੈਂ ਤੋੜ ਨਹੀਂ ਸਕਦਾ, ਭਲਾ ਦੀ ਉਹ ਹੋ ਜੇ 1000 ਕਿਲੋ ਦਾ, ਠੀਕ ਹੈ, ਪਰ ਸੰਗਲੀ ਫਿਰ ਵੀ 2 ਕਿਲੋ ਵਾਲੀ ਉਹਨੂੰ ਸੰਭਾਲ ਕੇ ਰੱਖੂਗੀ, ਕਿਉਂਕਿ ਉਹਦੇ ਕੋਲ ਸ਼ਕਤੀ ਹੈਗੀ ਹੈ, ਪਰ ਉਹ ਇੰਪਲੀਮੈਂਟ ਨਹੀਂ ਕਰ ਪਾ ਰਿਹਾ ਵੀ ਕਿਵੇਂ ਕਰਾਂ ਇਹਨੂੰ, ਠੀਕ ਹੈ, ਉਵੇਂ ਹੀ ਇਹਨਾਂ ਵਿੱਚ ਹੈ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲਾਂ ਸਕੇਲਰ ਕੁਆਂਟਿਟੀ ਦੀ, ਸਕੇਲਰ ਕੁਆਂਟਿਟੀ ਕੀ ਹੈ, ਇਹਦੇ ਵਿੱਚ ਕੀ ਹੈ ਇੰਨਾ ਕੁ ਸ਼ਮਤਾ ਹੈਗੀ ਹੈ, ਪਰ ਇਹਦੇ ਵਿੱਚ ਇੱਕ ਹੀ ਚੀਜ਼ ਹੈ ਜਾਨਵਰਾਂ ਵਾਂਗੂ, ਉਹ ਹੈਗਾ ਮੈਗਨੀਟਿਊਡ, ਜਿਹਨੂੰ ਤੁਸੀਂ ਪਰਿਮਾਣ ਕਹਿ ਦਿੰਦੇ ਆ, ਮੈਗਨੀਟਿਊਡ ਇਹਨੂੰ ਕੀ ਕਹਿ ਦਿੰਦੇ ਆ, ਪਰਿਮਾਣ ਕਹਿ ਦਿੰਦੇ ਆ। ਮਤਲਬ ਕੀ ਆ, ਹੁਣ ਦੇਖੋ ਸਪੀਡ ਆਪਣੇ ਕੋਲੇ ਕੀ, ਲੈਂਥ ਆਪਣੇ ਕੋਲੇ, ਮੰਨ ਲਓ ਮੇਰੇ ਕੋਲ ਰਿਮੋਟ, ਠੀਕ ਹੈ, ਮੇਰੇ ਕੋਲ ਰਿਮੋਟ ਹੈ, ਤੁਹਾਡੇ ਕੋਲ ਪੈਨ ਹੈਗਾ, ਚਲੋ ਪੈਨ ਤੇ ਲੈ ਲੈਂਦੇ, ਤੁਹਾਡੇ ਹੱਥ 'ਚ ਪੈਨ ਹੈ ਨਾ, ਹੁਣ ਪੈਨ ਦੇਖੋ ਧਿਆਨ ਨਾਲ, ਪੈਨ ਨੂੰ ਮੈਂ ਕਹਾਂ ਜੀ ਇਹ ਕਿੰਨੇ ਕੁ ਮੀਟਰ ਦਾ, ਠੀਕ ਹੈ, ਜੇ ਮੰਨ ਲਿਓ ਮੈਂ ਤੁਹਾਨੂੰ ਕਹਾਂ ਕਿ ਇਹਨੂੰ ਮਾਪੋ, ਪੈਨ ਨੂੰ ਤੁਸੀਂ ਕੀ ਹੈ ਮਾਪੋ, ਤੁਸੀਂ ਕਹੋਗੇ ਜੀ ਇਹ ਤਾਂ 5 ਸੈਂਟੀਮੀਟਰ ਦਾ। ਹੁਣ ਦੇਖੋ ਮਾਪਣ ਵਾਸਤੇ ਕੀ ਲੋੜ ਪਈ, ਸਿਰਫ ਲੈਂਥ ਦੀ ਲੋੜ ਪਈ, ਤੁਹਾਨੂੰ ਇਹ ਦੇਖਿਆ ਕਿ ਉੱਤਰ ਤੋਂ 5 ਮੀਟਰ ਹੈ, ਦੱਖਣ ਤੋਂ 5 ਮੀਟਰ ਹੈ ਕਿ ਪੱਛਮ ਤੋਂ 5 ਮੀਟਰ ਹੈ, ਨਹੀਂ, ਠੀਕ ਹੈ, ਸਿਰਫ ਤੁਹਾਨੂੰ ਕੀ ਚਾਹੀਦਾ ਸੀ, ਪਰਿਮਾਣ ਚਾਹੀਦਾ ਸੀ, ਇੱਕ ਸਕੇਲ ਚਾਹੀਦਾ ਸੀ ਬਸ, ਕਿ ਕਿੰਨੇ ਕੁ ਸੈਂਟੀਮੀਟਰ ਦਾ, ਕਿੰਨੀ ਕੁ ਸ਼ਮਤਾ ਰੱਖਦਾ ਬਸ, ਠੀਕ ਹੈ, ਉਹੀ ਚੀਜ਼ ਇਹਦੇ ਵਿੱਚ ਹੈ, ਸਕੇਲਰ ਕੁਆਂਟਿਟੀ ਦੇ ਵਿੱਚ ਹੈ, ਕਲੀਅਰ ਹੈ, ਹੁਣ ਪਤਾ ਲੱਗ ਗਿਆ। ਹੁਣ ਆ ਜਾਓ ਅੱਗੋਂ ਆਪਣੇ ਕੋਲੇ ਵੈਕਟਰ, ਵੈਕਟਰ ਕੁਆਂਟਿਟੀ ਕੀ ਹੈ ਆਪਣੇ ਕੋਲੇ, ਵੈਕਟਰ ਕੁਆਂਟਿਟੀ ਹੈਗੀ ਹੈ, ਇਹ ਆ ਗਏ ਆਪਣੇ ਇਨਸਾਨ, ਇਨਸਾਨਾਂ ਕੋਲੇ ਸ਼ਕਤੀ ਵੀ ਹੁੰਦੀ ਹੈ, ਉਹਨਾਂ ਦਾ ਟੀਚਾ ਵੀ ਹੁੰਦਾ। ਹੁਣ ਤੁਹਾਡਾ ਇੱਕ ਫੋਕਸ ਹੈ ਕਿ ਤੁਸੀਂ ਕੀ ਕਰਨਾ, 635 ਦੇ ਵਿੱਚ ਆਪਣਾ ਨਾਮ ਲੈਣਾ, ਠੀਕ ਹੈ, ਤੁਸੀਂ ਕੀ 635 ਦੇ ਵਿੱਚ ਇੱਕ ਨਾਮ ਲੈਣਾ, ਤੁਹਾਡੇ ਕੋਲ ਸ਼ਕਤੀ ਵੀ ਹੈ ਪੜ੍ਹਨ ਦੀ, ਤੁਹਾਡੇ ਕੋਲ ਟੀਚਾ ਵੀ ਹੈਗਾ, ਤਾਂ ਉਹ ਤੁਸੀਂ ਕਿਹੜੀ ਕੁਆਂਟਿਟੀ ਚਾਹੁੰਦੇ ਆ, ਵੈਕਟਰ ਐਗਜ਼ਾਮਪਲ ਦੇ ਰਿਹਾ ਕਿਤੇ ਉੱਥੇ ਜਾ ਕੇ ਉਵੇਂ 'ਚ ਐਗਜ਼ਾਮਪਲ, ਥਿਊਰੀਸ ਤੇ ਧਿਆਨ ਨਹੀਂ ਦੇਣਾ, ਤੁਸੀਂ ਦਿਮਾਗ 'ਚ ਬਿਠਾਉਣੀਆਂ ਚੀਜ਼ਾਂ, ਵੈਕਟਰ ਕੁਆਂਟਿਟੀ ਚਾਹੁੰਦੇ ਆ ਕਿਵੇਂ, ਕਿਉਂਕਿ ਵੈਕਟਰ ਕੁਆਂਟਿਟੀ 'ਚ ਕੀ ਹੁੰਦਾ, ਮੈਗਨੀਟਿਊਡ ਵੀ ਹੁੰਦਾ, ਠੀਕ ਹੈ, ਮੈਗਨੀਟਿਊਡ ਵੀ ਹੁੰਦਾ, ਤੇ ਹੋਰ ਕੀ ਹੁੰਦਾ ਆਪਣੇ ਕੋਲੇ, ਮੈਗਨੀਟਿਊਡ ਦੇ ਨਾਲ ਡਾਇਰੈਕਸ਼ਨ ਵੀ ਹੁੰਦੀ ਹੈ, ਡਾਇਰੈਕਸ਼ਨ ਮਤਲਬ ਆਪਾਂ ਕਿਹੜੇ ਪਾਸੇ ਜਾਣਾ, ਆਪਾਂ ਨੂੰ ਇਹ ਵੀ ਪਤਾ ਹੁੰਦਾ, ਕਲੀਅਰ ਹੋ ਗਿਆ। ਸਕੇਲਰ 'ਚ ਕੀ ਹੈ, ਐਸ ਤੋਂ ਹਿਸਾਬ ਲਾ ਲਓ ਬਸ, ਐਸ 'ਚ ਕੀ ਹੈ, ਸਿੰਗਲ ਚੀਜ਼ ਹੈ, ਠੀਕ, ਚਲੋ ਐਸ ਤੋਂ ਲਾ ਲਓ ਹਿਸਾਬ, ਸਿੰਗਲ ਚੀਜ਼ ਹੈ, ਤੇ ਵੀ ਤੋਂ ਕੀ ਹੈ, ਵਾਹਵਾ ਸਾਰੀਆਂ, ਬਸ ਐਂ ਲਾ ਲਓ, ਠੀਕ ਹੈ, ਐਸ ਤੋਂ ਸਿੰਗਲ ਤੇ ਵੀ ਤੋਂ ਵਾਹਵਾ ਸਾਰੀਆਂ ਚੀਜ਼ਾਂ, ਤੇ ਮੈਗਨੀਟਿਊਡ ਡਾਇਰੈਕਸ਼ਨ ਦੋ ਆ ਜਾਣਗੀਆਂ, ਸਕੇਲਰ 'ਚ ਸਿੰਗਲ ਇੱਕ ਹੀ ਆਊ, ਮੈਗਨੀਟਿਊਡ। ਹੁਣ ਇਹਦੀਆਂ ਐਗਜ਼ਾਮਪਲਸ, ਹੁਣ ਤੁਹਾਨੂੰ ਮੈਂ ਫਿਜ਼ੀਕਲ ਕੁਆਂਟਿਟੀ ਦੱਸਣ ਲੱਗਿਆ ਸੀ, ਆਪਾਂ ਅੱਗੋ ਹੀ ਕਰ ਲਿਆ, ਫਿਜ਼ੀਕਲ ਕੁਆਂਟਿਟੀ ਦੇ ਮੈਂ ਤੁਹਾਨੂੰ ਟਾਈਪ ਕਰਾ ਤੇ, ਤਾਂ ਜੇ ਤੁਹਾਨੂੰ ਫਿਜ਼ੀਕਲ ਕੁਆਂਟਿਟੀ ਦੀ ਡਾਇਰੈਕਟ ਉਹ ਪੁੱਛਿਆ ਜਾਵੇ ਡੈਫੀਨੇਸ਼ਨ, ਤਾਂ ਉਹ ਕੀ ਹੁੰਦੀ ਹੈ ਆਪਣੇ ਕੋਲੇ, ਆਲ ਦੋਸ ਕੁਆਂਟਿਟੀਜ਼, ਠੀਕ ਹੈ, ਵਿੱਚ ਕੈਨ ਬੀ ਮੈਜ਼ਰਡ, ਠੀਕ ਹੈ। ਹੁਣ ਫਿਜ਼ੀਕਲ ਕੁਆਂਟਿਟੀ ਉਹ ਹੁੰਦੀ ਹੈ ਕਿ ਜਿਹੜੀਆਂ ਆਪਾਂ ਮਾਪ ਸਕੀਏ, ਠੀਕ ਹੈ, ਜਿਹਨਾਂ ਦਾ ਕੋਈ ਯੂਨਿਟ ਹੋਵੇ, ਯੂਨਿਟ ਹੋਵੇ ਮਾਪਣ ਵਾਸਤੇ, ਭਲਾ ਦੀ ਉਹ ਲੈਂਥ 'ਚ ਹੋਵੇ, ਕਿਲੋਮੀਟਰ 'ਚ ਹੋਵੇ, ਮੀਟਰ 'ਚ ਹੋਵੇ, ਸੈਕਿੰਡ ਹੋਵੇ, ਘੰਟੇ ਹੋਣ, ਠੀਕ ਹੈ, ਮਿੰਟ ਹੋਣ, ਕੁਛ ਵੀ ਹੋਵੇ, ਉਹ ਕਾਹਦੇ ਜਾਣਗੀਆਂ, ਫਿਜ਼ੀਕਲ ਕੁਆਂਟਿਟੀਸ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਆਹ 'ਚ ਆਪਣੇ ਕੋਲ ਕਹਿ ਲਓ ਕਿ ਕੰਧ ਹੈ, ਠੀਕ ਹੈ, ਕੰਧ ਕੀ ਹੈ, ਫਿਜ਼ੀਕਲ ਕੁਆਂਟਿਟੀ ਨਹੀਂ, ਜਿੰਨਾ ਚਿਰ ਆਪਾਂ ਉਹਨੂੰ ਮਾਪਾਂਗੇ ਨਹੀਂ। ਦੇਖੋ ਹੁਣ ਤੁਹਾਡੇ ਕੋਲ, ਹੁਣੇ ਮੈਂ ਕਿਹਾ ਸੀ ਨਾ ਪੈਨ, ਹੁਣ ਤੁਸੀਂ ਕਹੋ ਜੀ ਪੈਨ ਕੀ ਹੈ, ਫਿਜ਼ੀਕਲ ਕੁਆਂਟਿਟੀ ਹੈ, ਨਹੀਂ, ਪੈਨ ਨੂੰ ਮਾਪਣ ਵਾਲੀ ਜਿਹੜੀ ਲੈਂਥ ਹੈ ਉਹ ਫਿਜ਼ੀਕਲ ਕੁਆਂਟਿਟੀ ਹੈ, ਇਸ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਹੁਣ ਤੁਸੀਂ ਕਹਿ ਦਿਓ ਜੀ ਸਾਡੀ ਕਿਤਾਬ ਫਿਜ਼ੀਕਲ ਕੁਆਂਟਿਟੀ ਹੈ, ਨਹੀਂ, ਜਿਹੜਾ ਤੁਸੀਂ ਲੈਂਥ ਹੈ ਨਾ ਕਿਤਾਬ ਦੀ, ਠੀਕ ਹੈ, ਜਾਂ ਵਿਥ ਹੈ ਕਿਤਾਬ ਦੀ, ਉਹ ਫਿਜ਼ੀਕਲ ਕੁਆਂਟਿਟੀ ਹੈ। ਹੁਣ ਸਮਝ ਲੱਗ ਗਈ, ਜਿਹਨਾਂ ਨੂੰ ਆਪਾਂ ਮਾਪ ਸਕਦੇ ਹਾਂ, ਜਿਹੜੀਆਂ ਚੀਜ਼ਾਂ ਨਾਲ ਆਪਾਂ ਮਾਪਦੇ ਹਾਂ ਜਾਂ ਜਿਹੜੀਆਂ ਚੀਜ਼ਾਂ ਨੂੰ ਮਾਪ ਸਕਦੇ ਹਾਂ ਉਹ ਫਿਜ਼ੀਕਲ ਕੁਆਂਟਿਟੀ 'ਚ ਆਉਣਗੀਆਂ, ਜਿਹਨਾਂ ਨੂੰ ਮਾਪਦੇ ਹਾਂ ਉਹ ਨਹੀਂ ਆਉਣਗੀਆਂ। ਹੁਣ ਦੇਖੋ ਜਿਵੇਂ ਮੰਨ ਕੇ ਚੱਲੋ, ਇੱਕ ਹੋਰ ਐਗਜ਼ਾਮਪਲ ਲੈ ਲੈਂਦੇ ਆਪਾਂ ਤੁਹਾਡੇ ਕੋਲ, ਹਾਂ ਤੁਸੀਂ ਹੈਗੇ ਆ 5 ਫੁੱਟ 6 ਇੰਚ ਦੇ, ਠੀਕ ਹੈ। ਹੁਣ ਆਹ ਜਿਹੜਾ 5 ਫੁੱਟ 6 ਇੰਚ ਹੈ ਇਹ ਆ ਆਪਣੇ ਕੋਲੇ ਯੂਨਿਟ ਫਿਜ਼ੀਕਲ ਕੁਆਂਟਿਟੀ, ਠੀਕ ਹੈ, ਆਪਣੇ ਕੋਲੇ ਇਹ ਨਹੀਂ ਕਿ ਤੁਸੀਂ ਫਿਜ਼ੀਕਲ ਕੁਆਂਟਿਟੀ, ਬਸ ਇਹ ਦਿਮਾਗ 'ਚ ਬਿਠਾ ਲੈਂਦੇ ਚੀਜ਼ਾਂ। ਐਗਜ਼ਾਮਪਲ ਕੀ ਹੈ, ਲੈਂਥ ਵੀ ਫਿਜ਼ੀਕਲ ਕੁਆਂਟਿਟੀ ਹੈ, ਠੀਕ ਹੈ, ਦੇਖ ਲਓ ਮਾਸ ਵੀ ਫਿਜ਼ੀਕਲ ਕੁਆਂਟਿਟੀ ਹੈ, ਟੈਂਪਰੇਚਰ ਵੀ ਫਿਜ਼ੀਕਲ ਕੁਆਂਟਿਟੀ ਹੈ, ਟਾਈਮ ਵੀ ਫਿਜ਼ੀਕਲ ਕੁਆਂਟਿਟੀ ਹੈ, ਡਿਸਟੈਂਸ ਹੈਗਾ ਫਿਜ਼ੀਕਲ ਕੁਆਂਟਿਟੀ,
ਸਪੀਡ ਹੈਗੀ ਹੈ ਫਿਜ਼ੀਕਲ ਕੁਆਂਟੀਟੀ, ਇਹਨੂੰ ਅੱਗੋਂ ਦੋ ਪਾਰਟਸ 'ਚ ਵੰਡਿਆ ਉਹ ਮੈਂ ਤੁਹਾਨੂੰ ਕਰਾ ਦੇ ਕਿਹੜੇ ਕਿਹੜੇ ਆ, ਸਕੈਲਰ ਹੈ ਅਤੇ ਵੈਕਟਰ ਹੈ। ਸਕੈਲਰ 'ਚ ਇਕੱਲੀ ਮੈਗਨੀਟਿਊਡ ਹੁੰਦੀ ਹੈ, ਵੈਕਟਰ 'ਚ ਤੁਸੀਂ ਉਹਨੇ ਵਾਹਵਾ ਸਾਰੇ ਮੈਗਨੀਟਿਊਡ 'ਚ ਡਾਇਰੈਕਸ਼ਨਸ ਹੁੰਦੀਆਂ। ਕਲੀਅਰ ਹੋ ਗਿਆ, ਹੁਣ ਚੱਲਦੇ ਹਾਂ ਭਾਗੇ। ਬੜਾ ਸੌਖਾ, ਇਦੋਂ ਸੌਖਾ ਨਹੀਂ, ਤੁਹਾਨੂੰ ਕੋਈ ਕਿਤਾਬਾਂ 'ਚ ਮੱਥਾ ਮਾਰੀ ਚਲੇ ਉਲਝ ਜਾਓਗੇ, ਵਿਸਥਾਪਨ ਕੀ ਹੈ, ਇਹ ਚੀਜ਼ਾਂ ਕੀ ਹੈ, ਜੇ ਤੁਸੀਂ ਧਿਆਨ ਦਿਓਗੇ ਇੱਕ ਮਿੰਟ ਵੀ ਥੋੜ੍ਹਾ ਜਿਹਾ ਤਾਂ ਬੜਾ ਵਧੀਆ ਰਹਿਣ ਵਾਲੇ ਹੋ। ਹੁਣ ਚੱਲਦੇ ਹਾਂ ਭਾਗੇ, ਅੱਗੇ ਦੇਖੋ ਕੀ ਕਰਨਾ। ਹੁਣ ਆ ਗਿਆ ਆਪਣੇ ਕੋਲੇ, ਆ ਮੋਸਟ ਇੰਪੋਰਟੈਂਟ ਹੈ ਇਸ ਚੈਪਟਰ ਦਾ, ਡਿਸਟੈਂਸ ਤੇ ਡਿਸਪਲੇਸਮੈਂਟ। ਵਿਸਥਾਪਨ ਹੋ ਗਿਆ ਆਪਣੇ ਕੋਲੇ, ਇੱਕ ਤੇ ਇੱਕ ਦੂਰੀ ਹੋ ਗਈ, ਠੀਕ ਹੈ। ਦੱਸਦਾ ਰਹਿਣਾ ਪੰਜਾਬੀ 'ਚ ਨਾਲ, ਪਰ ਫਿਰ ਵੀ ਇਹ ਨੋਟ ਕਰ ਲਿਆ ਕਰੋ, ਨਾਮ ਜਮਾਂ ਸੁੱਖੀ ਹੈ, ਠੀਕ ਹੈ। ਡਿਸਟੈਂਸ ਕੀ ਹੁੰਦਾ? ਡਿਸਟੈਂਸ ਹੁੰਦਾ ਸੌਖੇ ਤਰੀਕੇ ਦੇ ਵਿੱਚ, ਮੰਨ ਲਓ ਏ ਪੁਆਇੰਟ ਤੇ ਬੀ ਪੁਆਇੰਟ, 5 ਮਿੰਟ ਬਾਅਦ ਤੁਸੀਂ ਕੀ ਹੈ 6 ਕਿਲੋਮੀਟਰ ਗਏ, ਤਾਂ 6 ਕਿਲੋਮੀਟਰ ਕੀ ਹੈ? ਡਿਸਟੈਂਸ ਹੈ, ਠੀਕ ਹੈ। ਇੱਕ ਪੂਰੇ ਟਾਈਮ ਦੇ ਵਿੱਚ, ਜਿੱਥੋਂ ਤੁਸੀਂ ਸ਼ੁਰੂ ਹੋਏ ਤੇ ਜਿੱਥੇ ਤੁਸੀਂ ਖਤਮ ਹੋਏ, ਠੀਕ ਹੈ, ਉਹ ਪੂਰੇ ਟਾਈਮ ਦੇ ਵਿੱਚ ਜਿੰਨਾ ਕੁ ਤੁਸੀਂ ਦੂਰੀ ਤੈਅ ਕੀਤੀ ਹੈ ਨਾ, ਠੀਕ ਹੈ, ਜਿੰਨਾ ਕੁ ਤੁਸੀਂ ਏਰੀਆ ਕਵਰ ਕੀਤਾ ਉਹਨੂੰ ਕਹਿੰਦੇ ਆ ਡਿਸਟੈਂਸ। ਕਲੀਅਰ ਹੋ ਗਿਆ? ਉਹਨੂੰ ਕਹਿੰਦੇ ਦੂਰੀ। ਪਤਾ ਲੱਗ ਗਿਆ? ਹੁਣ ਇਹਦੀ ਇੱਕ ਹੋਰ ਐਗਜ਼ਾਮਪਲ ਹੈ, ਦੇਖੋ ਮੰਨ ਲਓ ਤੁਸੀਂ ਇੱਥੇ ਆਪਦੇ ਕਮਰੇ 'ਚ ਹੀ ਖੜੇ ਹੋ, ਠੀਕ ਹੈ, ਕਮਰੇ 'ਚੋਂ ਪਹਿਲਾਂ ਆਦਵਾਰ ਕੋਲ ਜਾਂਦੇ ਰਹੇ, ਇੱਧਰ ਜਾਂਦੇ ਰਹੇ, ਇੱਧਰ ਜਾਂਦੇ ਰਹੇ, ਇੱਧਰ, ਉੱਥੇ ਪੁਆਇੰਟ 'ਤੇ ਆ ਗਏ, ਠੀਕ ਹੈ। ਇਹ ਤੁਸੀਂ ਕਰ ਲਿਆ ਮੰਨ ਕੇ ਚਲੋ 200 ਮੀਟਰ, ਇਹੀ ਚੀਜ਼ ਤੁਸੀਂ 5 ਵਾਰੀ ਕੀਤੀ, ਘੁੰਮੀ ਉੱਥੇ ਜਾਂਦੇ ਆ, ਤੁਸੀਂ ਦੂਰੀ ਕਿੰਨੀ ਤੈਅ ਕਰ ਲਈ? 1 ਕਿਲੋਮੀਟਰ, ਇਹ ਤੁਹਾਡਾ ਡਿਸਟੈਂਸ ਹੋਊਗਾ। 1 ਕਿਲੋਮੀਟਰ ਤੈਅ ਕਰ ਲਿਆ ਪਲਾਂ ਦੀ, ਤੁਸੀਂ ਉੱਥੇ ਹੀ ਘੁੰਮੀ ਜਾਂਦੇ ਆ, ਠੀਕ ਹੈ। ਹੁਣ ਚੱਲਦੇ ਆ ਆਪਾਂ ਡਿਸਪਲੇਸਮੈਂਟ 'ਤੇ। ਲਓ ਡਿਸਪਲੇਸਮੈਂਟ ਕੀ ਹੈ, ਇਹਨੂੰ ਐਗਜ਼ਾਮਪਲ ਨਾਲ ਸਮਝਾਉਂਗਾ ਮੈਂ। ਮੰਨ ਲਓ ਆ ਏ ਪੁਆਇੰਟ 'ਤੇ, ਅਤੇ ਉਸ ਤੋਂ ਬਾਅਦ ਕੀ ਕੀਤਾ, ਆਹ ਬੀ ਪੁਆਇੰਟ ਹੈ, ਅਤੇ ਆਹ ਕੀ ਹੈ? ਸੀ ਪੁਆਇੰਟ ਹੈ। ਧਿਆਨ ਨਾਲ ਸਮਝਿਓ ਜੇ ਸਮਝਣਾ ਤਾਂ, ਠੀਕ ਹੈ। ਏ ਪੁਆਇੰਟ ਤੋਂ ਬੀ ਪੁਆਇੰਟ ਦੀ ਦੂਰੀ ਹੈ 5 ਕਿਲੋਮੀਟਰ, ਅਤੇ ਬੀ ਪੁਆਇੰਟ ਤੋਂ ਸੀ ਪੁਆਇੰਟ ਦੀ ਦੂਰੀ ਹੈ 5 ਕਿਲੋਮੀਟਰ। ਕਲੀਅਰ ਹੈ ਨਾ? ਪਤਾ ਲੱਗ ਗਿਆ। ਹੁਣ ਕੀ ਹੈ, ਹੁਣ ਜੇ ਤੁਹਾਨੂੰ ਕੋਈ ਪੁੱਛੇ ਕਿ ਇਹਦੇ ਵਿੱਚ ਕਿੰਨਾ, ਜੇ ਤੁਸੀਂ ਏ ਤੋਂ ਲੈ ਕੇ ਸੀ ਤੱਕ ਗਏ ਤਾਂ ਕਿੰਨਾ ਡਿਸਟੈਂਸ ਆਊਗਾ ਆਪਣੇ ਕੋਲੇ, ਤਾਂ ਉਹ ਆਊਗਾ ਆਪਣੇ ਕੋਲੇ 10 ਕਿਲੋਮੀਟਰ ਏ ਤੋਂ ਸੀ ਤੱਕ। ਇੰਨਾ ਕਲੀਅਰ ਹੋ ਗਿਆ? ਹੁਣ ਵੇਖੋ, ਹੁਣ ਜਿਹੜੇ ਆਪਣੇ ਅਰਗੇ ਬਾਹਲੀ ਚਲਾ ਗਿਆ, ਠੀਕ ਹੈ, ਏ ਤੋਂ ਜਾ ਕੇ ਉਹ ਕਹਿੰਦਾ ਜੀ ਮੈਂ ਤਾਂ ਭੀੜੀ ਗਲੀ ਨਿਕਲ ਜੂੰਗਾ, ਠੀਕ ਹੈ। ਉਹਨੇ ਇਹੀ 10 ਕਿਲੋਮੀਟਰ ਨੂੰ ਕਿੰਨਾ ਬਣਾਤਾ? 6 ਕਿਲੋਮੀਟਰ ਬਣਾਤਾ। ਅਤੇ ਉਹ ਜਿਹੜਾ 6 ਕਿਲੋਮੀਟਰ ਹੈ ਨਾ, ਜਿਹੜਾ ਉਹਨੇ ਕੀ ਲਿਆ? ਸ਼ੋਰਟਕੱਟ ਲਿਆ, ਠੀਕ ਹੈ, ਸ਼ੋਰਟਕੱਟ ਲਿਆ ਜਿਹੜਾ, ਉਹਨੂੰ ਕਹਿੰਦੇ ਆਪਾਂ ਡਿਸਪਲੇਸਮੈਂਟ ਵਿਸਥਾਪਨ, ਠੀਕ ਹੈ। ਉਹਨੂੰ ਕੀ ਕਹਿੰਦੇ ਆ? ਡਿਸਪਲੇਸਮੈਂਟ। ਸਿੱਧਾ ਸਿੱਧਾ ਦਿਮਾਗ 'ਚ ਬਿਠਾ ਲਓ ਕਿ ਜਦੋਂ ਡਿਸਪਲੇਸਮੈਂਟ ਲਿਖਿਆ ਆ ਜਾਏ, ਸਮਝੋ ਕੀ ਹੈ? ਸ਼ੋਰਟਕੱਟ ਹੈ, ਠੀਕ ਹੈ। ਹੁਣ ਤੁਹਾਨੂੰ ਕੀ ਪੁੱਛ ਲੇ ਕਿ ਏ ਤੋਂ ਲੈ ਕੇ ਸੀ ਤੱਕ ਕਿੰਨਾ ਡਿਸਪਲੇਸਮੈਂਟ ਹੈ? ਤੁਸੀਂ 6 ਕਿਲੋਮੀਟਰ ਕਹੋਗੇ। ਹੁਣ ਕਲੀਅਰ ਹੋ ਗਿਆ ਕਿ ਸ਼ੋਰਟੈਸਟ ਡਿਸਟੈਂਸ, ਇਹਨੂੰ ਕਹਿ ਦਿੰਦੇ ਆ ਸ਼ੋਰਟੈਸਟ ਡਿਸਟੈਂਸ ਹੈ। ਚਲੋ ਮੈਂ ਲਿਖਾ ਹੀ ਦਿੰਦਾ ਤੁਹਾਨੂੰ ਫਿਰ ਵੀ ਇਹਦੀ ਜਿਹੜੀ ਡੈਫੀਨੇਸ਼ਨ ਹੈ। ਚਲੋ ਪਹਿਲਾਂ ਲਿਖ ਲਓ ਡਿਸਟੈਂਸ ਦੀ, ਠੀਕ ਹੈ, ਡਿਸਟੈਂਸ ਦੀ ਲਿਖ ਲਓ ਪਹਿਲਾਂ। ਡਿਸਟੈਂਸ ਕੀ ਹੈ? ਟੋਟਲ ਐਕਚੁਅਲ ਪਾਥ, ਠੀਕ ਹੈ, ਲੈਂਥ, ਲੈਂਥ ਹੀ ਹੁੰਦੀ ਹੈ ਨਾ ਪਲਾਂ ਦੀ, ਉਹ ਕਿਲੋਮੀਟਰ 'ਚ ਹੀ ਹੈ, ਕਵਰਡ ਬਾਏ, ਠੀਕ ਹੈ, ਦੀ ਬੋਡੀ। ਬੋਡੀ ਕੌਣ ਹੋ ਸਕਦੀ ਹੈ? ਕੋਈ ਵੀ ਚੀਜ਼ ਹੋ ਸਕਦੀ ਹੈ, ਆਪਾਂ ਵੀ ਹੋ ਸਕਦੇ ਹਾਂ, ਠੀਕ ਹੈ। ਉਹਨੂੰ ਕੀ ਕਹਿੰਦੇ ਆ? ਡਿਸਟੈਂਸ ਕਹਿੰਦੇ ਆ। ਹੁਣ ਆ ਜਾਓ ਡਿਸਪਲੇਸਮੈਂਟ 'ਤੇ। ਡਿਸਪਲੇਸਮੈਂਟ, ਸਮੇਂ ਲੱਗ ਰਹੀ ਹੈ ਨਾ ਸਾਰਿਆਂ ਨੂੰ, ਮੈਨੂੰ ਕਮੈਂਟ ਕਰਕੇ ਦੱਸ ਕੇ ਜਾਵੇ, ਕਿਉਂਕਿ ਹੁਣ ਤਾਂ ਇਹ ਵੀਡੀਓ ਤੁਹਾਡੇ ਕੋਲ ਪ੍ਰੀਮੀਅਰ ਚੱਲੀ ਜਾਂਦੀ ਹੈ। ਸ਼ੋਰਟੈਸਟ, ਠੀਕ ਹੈ, ਡਿਸਟੈਂਸ, ਉਸ ਤੋਂ ਬਾਅਦ ਕੀ ਹੈ ਆਪਣੇ ਕੋਲੇ? ਬਿਟਵੀਨ, ਇਨੀਸ਼ੀਅਲ। ਇਨੀਸ਼ੀਅਲ ਕੀ ਹੁੰਦਾ? ਜਮਾਂ ਸਟਾਰਟਿੰਗ ਵਾਲਾ, ਜਿਵੇਂ ਏ ਪੁਆਇੰਟ ਸੀਗਾ, ਠੀਕ ਹੈ। ਅਤੇ ਫਾਈਨਲ ਕੀ ਹੁੰਦਾ? ਲਾਸਟ ਵਾਲਾ ਆਪਣੇ ਕੋਲੇ, ਜਿਵੇਂ ਬੀ ਪੁਆਇੰਟ ਹੈ, ਠੀਕ ਹੈ। ਇਹਨਾਂ ਦੋਵਾਂ ਦੇ ਵਿਚਾਲੇ ਜਿਹੜਾ ਸ਼ੋਰਟੈਸਟ ਡਿਸਟੈਂਸ ਹੁੰਦਾ ਨਾ, ਸ਼ੋਰਟਕੱਟ, ਉਹਨੂੰ ਕਹਿੰਦੇ ਆ ਡਿਸਪਲੇਸਮੈਂਟ। ਕਲੀਅਰ ਹੈ? ਉਹਨੂੰ ਕੀ ਕਹਿੰਦੇ ਆ? ਡਿਸਪਲੇਸਮੈਂਟ। ਕਲੀਅਰ ਹੋ ਗਿਆ? ਹੁਣ ਦੇਖੋ, ਹੁਣ ਆਪਣੇ ਕੋਲ ਕੀ ਹੈ? ਜੇ ਤੁਹਾਨੂੰ ਕੀ ਪੁੱਛ ਲਏ ਕਿ ਡਿਸਟੈਂਸ ਦੀ ਐਸ ਆਈ ਯੂਨਿਟ ਕੀ ਹੈ, ਡਿਸਟੈਂਸ ਦੀ ਐਸ ਆਈ ਯੂਨਿਟ ਕੀ ਹੈ ਆਪਣੇ ਕੋਲੇ, ਤਾਂ ਤੁਸੀਂ ਕੀ ਕਹੋਗੇ? ਡਿਸਟੈਂਸ ਦੀ, ਡਿਸਟੈਂਸ ਕੀ ਹੈ ਆਪਣੇ ਕੋਲੇ? ਇੱਕ ਜਗ੍ਹਾ ਕਵਰ ਕਰੀ ਜਾਂਦਾ ਨਾ, ਤਾਂ ਉਹ ਕੀ ਆਊਗੀ ਆਪਣੇ ਕੋਲੇ? ਮੀਟਰ, ਠੀਕ ਹੈ, ਜਿਹਨੂੰ ਐਮ ਲਿਖ ਦਿੰਦੇ ਹੋ ਤੁਸੀਂ, ਕਲੀਅਰ ਹੈ। ਅਤੇ ਡਿਸਟੈਂਸ ਨੂੰ ਕਿੰਨੇ ਨਾਲ ਰੀਪ੍ਰਜੈਂਟ ਕਰਦੇ ਹੋ? ਡੀ ਨਾਲ, ਡੀ ਲਿਖ ਦਿੰਦੇ ਹੋ ਨਾ, ਜਿੱਥੇ ਡੀ ਲਿਖਿਆ ਗਿਆ ਡੀ ਬਰਾਬਰ, ਤਾਂ ਉੱਥੇ ਕੀ ਹੈ ਤੁਸੀਂ ਗੱਲ ਕਰ ਰਹੇ ਹੋ ਡਿਸਟੈਂਸ ਦੀ, ਕਲੀਅਰ ਹੈ। ਹੁਣ ਆ ਜਾਓ ਅੱਗੇ,
डिसप्लेसमेंट थे, ठीक है। हुण डिसप्लेसमेंट दी की होगी अपने को एसआई यूनिट, एसआई यूनिट भी की जाते को, यह भी की है मीटर, क्योंकि यह भी अपने को कवर करी जाता, यह भी करी जाता एरिया कवर, पर इनू रीप्रजेंट कहते ना करते हैं, इनू करते हैं एस नाल। एस के उत्ते ना एक चीज लगी होगी आ वाला एरो, इस चीज़ का खास ध्यान रखना तुम्हें। हम एरो का की मतलब है, हम ए एरो का की मतलब है, अपने को एरो का मतलब की है, एरो अपने को की है, जल्दी जल्दी जेडे बच्चों का पता है कि कमेंट करके दस दिन मैनू, एरो का मतलब अपने को है, एरो का मतलब यह है कि डिसप्लेसमेंट की है अपने को, वैक्टर क्वानिटी है, ठीक है, की है वैक्टर क्वानिटी है, तो जी डिस्टेंस है वह की है अपने को, हैगी है स्केलर क्वानिटी, दसा ना स्केलर के वैक्टर की होंगे है। हम समझो किमें, ठीक है, हम समझो किमें है, ये भी समझा दिना थोड़ा मैं, चलो बस समझो लास्ट टॉपिक ही है, फिर आप अगले लैक्चर के कर लाँगे, बेफिक्र हो जाओ, कोई ज़्यादा जिन्ना बर्डन लाओगे उन्ना ज़्यादा फिर कंफ्यूज हो जाओगे। हम आप गल करनी है डिस्टेंस किमें है जी स्केलर क्वानिटी, तो डिसप्लेसमेंट इन्हों आप रीप्रजेंट करते हैं, इन्हों की आपदे आपके नंबर ना डी तो एस किमें है, ये वैक्टर क्वानिटी, वैक्टर च की होंगे मैगनीट्यूड तो डायरैक्शन होंगे दोवें, तो डिस्प्ले स्केलर च की होंगे कला मैगनीट्यूड होंगे। हम देखो उ एग्जाम्पल लें, आप ए पॉइंट तो लैके बी पॉइंट तक दूरी अपने को कितनी है 5 किलोमीटर, ठीक है। हम जो थोड़ा कोई पूछ ले डिस्टेंस कितना है, दूरी कितनी है 5 किलोमीटर, हम इसे जी जो थोड़ा कोई पूछ ले कि डिसप्लेसमेंट कितना, क्योंकि इन्हें तो कोई कमाने वाली कोई चीज़ ही है नहीं, ठीक है, यदा उ एक ही रस्ता है, इनका डिसप्लेसमेंट भी की होया, फिर अपने को डिसप्लेसमेंट भी अपने को होया 5 किलोमीटर, इन्ना क्लीयर हो गया। हम सर पता किमें लगू कि वैक्टर क्वानिटी है वह भी दसदा, हम अपने को है इतों, ठीक है, 3 किलोमीटर, उस तो बाद अपने को चल इतों ला लो, इतने की है 3 किलोमीटर से आ गया अपने को। दूरी कितनी होगी, दूरी होगी अपने को 5 से 3 8 किलोमीटर, दूरी 5 आ होगी तो 8 3 आ होगी ना, तुम ए तो तुर के आए बी तो, बी तो फिर सी ते आए, हम ए तो आप की है ए तो तुर के गए सी ते, ए अपने को होगी मान लो 5 किलोमीटर, अपने को डिसप्लेसमेंट कि रही वह भी वह 5 किलोमीटर ही रही। हम इतने की सिद्ध होंगे कि दूरी वेले आप दिशा नू चेंज करता, इतों दिशा चेंज करती ना, वेखो आ दिशा चेंज करती, पर उन्हें कोई फर्क नहीं पाया, ठीक है, उन्होंने कोई फर्क नहीं पाया, क्लीयर है, उन्होंने कोई फर्क नहीं पाया। हम तुम कहो जी फर्क क्यों नहीं पाया, तो 8 होगी, 8 किमें हुई है, क्योंकि उन्हें जे मान लो आप ए तो जे इनू ए ही लिख देंगे उन्हें फिर भी 8 ही मनिया जाना सी, समझो मैं की कह जा रहा। तो हम देखो हम अपने को है हम जी डिसप्लेसमेंट अपने को जी 5 है, पहला भी 5 सी, उन्हें हम 8 होना सी, पर जो दिशा बदलती वह की है बदल गई, वह कहती जी नहीं मेरे को आपका रस्ता है, उन्हें की किया उन्हें दिशा के हिसाब न आपदे आप ढाल लिया, क्योंकि उन्होंने पता है कि मेरा पॉइंट की है। हम दूरी का यह भी है कि ए तो जो सी तो सीधा आता तो यह भी दूरी मनी जानी थी, पर नहीं उन्हें की रस्ता तय किया कि उन्हें टोटल पाथ वेख्या, पर यह की है शॉर्टकट वाला, ठीक है, आ अपना इनिशियल हो गया तो आह की है फाइनल पॉइंट हो गया, ता करके की है वैक्टर क्वानिटी है। क्लीयर हो गया, हम क्लीयर हो गया, जे अपन सीधा सीधा वेखिए ना कि जे मैं थोड़ा पहले ही आह डायग्राम दिता बना के थोनू मैं पूछता कि आह की है, तुम कहना सी डिस्टेंस है जी, तो आह की है आह डिसप्लेसमेंट अपने को। हम देखो डायरैक्शन नाल इनू कोई फर्क नहीं पाया, इनू डायरैक्शन का फर्क पै गया, क्योंकि इन्हें यह वेखना कि मैं आपके मंजिल से पहुंचना, मैनू बच्चे कुछ आई जल्दी मैं नहीं ध्यान देना, पर डिस्टेंस जो डिस्टेंस की है इन्हें यह वेखना कि सारिया चीज़ा मैं आपदिया नाल लैके चला, पर डिसप्लेसमेंट कला कि मेरे को मैगनीट्यूड हैगा, मैं आपकी कल की वेखनी है जोड़ा फाइनल पॉइंट देखना कितने जाना, ठीक है। हुण एक मेन पॉइंट रह गया इन लास्ट वाला, जे कुछ भी ना भी पता लगे ना कमेंट करके पूछ लो कि इस वीडियो चो नहीं पता लगे, ठीक है, मैं दस दूंगा क्लीयर कर दूंगा अगली वीडियो के। हम देखो डिस्टेंस की हो सकता, मोस्ट इंपोर्टेंट क्वेश्चन है, डिस्टेंस नैगेटिव नहीं हो सकता, नैगेटिव नहीं हो सकता मतलब माइनस नहीं आ सकता, तो डिसप्लेसमेंट नैगेटिव हो सकता, किमें डिसप्लेसमेंट नैगेटिव हो सकता, किमें हो सकता, हम इन भी एग्जाम्पल दिना मैं। हम आप पहला वेखा ए पॉइंट तो ध्यान ना समझो बी पॉइंट से 5 किलोमीटर, ठीक है, फिर आप गए बी पॉइंट तो सी पॉइंट से 5 किलोमीटर, ठीक है, फिर आप सी पॉइंट तो लैके
फिर आपा गए 10 किलोमीटर इतने डी पॉइंट से, डी पॉइंट से गए 10 किलोमीटर। क्लियर है? हम हूँ की हो गया अपने को, पहला आपा की किता 5 किलोमीटर गए, फिर 5 गए, फिर 10 गए। हूँ अपने को दूरी कितनी होगी, दूरी कितनी होगी अपने को 20 किलोमीटर। क्लियर है? दूरी कितनी होगी अपने को 20 किलोमीटर। हूँ अपना स्टार्टिंग पॉइंट की है, हूँ इतने दो क्वेश्चन बन गए, ठीक है, ध्यान रखियो। हूँ जो थोड़ा सीधा सीधा पूछ लैन कि डिसप्लेसमेंट की है, ठीक है, 10 मान लो आ ला लो तुम 7 किलोमीटर, आ ला लो 3 किलोमीटर, फिर भी 20 हो गया ना अपने को, 5 5 10 10 से 10 20। हूँ देखो हूँ अपना डिसप्लेसमेंट का मतलब की होंगे, आ शुरू वाला पॉइंट तो आप जाना सीधा खत्म वाले, तो आपको आ राह जो चीज़ा आदि इन्हों का कोई लेन देन नहीं। आप कि डिसप्लेसमेंट कि अपने को 3 किलोमीटर, पर यह होगा माइनस दे, क्यों? क्योंकि उन्हें की है घूम फरा के पिछे नू गया, वो अगे नू नहीं गया, ठीक है, पिछे नू गया, तो माइनस दे विच आऊगा अपने को। यह माइनस इन्ना याद रख लो क्योंकि थोड़ा बहुत घट चांस है कि पूछा जाऊगा, पर इन्ना थ्योरी च जरूर पूछा जा सकता है कि हेठ लिखिया विचों, तो आंदा क्वेश्चन दिमाग च बिठा लियो जो मैं दसन जा रहा, हेठ लिखिया विचों, ठीक है, हेठ लिखिया विचों केड़ा सही है कथन, उत्थे दिता होगा कि दूरी 0 हो सकती है, ठीक है, तो उस तो बाद की लिखा होगा कि डिसप्लेसमेंट 0 नहीं हो सकता, तो उस तो बाद की लिखा होगा डिस्टेंस नैगेटिव हो सकता है, डिसप्लेसमेंट नैगेटिव हो सकता है। अपना राइट आंसर क्या होगा, डिसप्लेसमेंट नैगेटिव हो सकता है। बहुत बच्चे कन्फ्यूज होंगे जिन्होंने कंसैप्ट नहीं क्लीयर, तो चलो अज लिए बहुत है ना, ठीक है, इन्हें नोट करो, क्वेश्चन मैं करा दूंगा कल वाले मुक टेस्ट के इसे न रिलेटेड, ठीक है, मैं इन्हें लिया दूंगा क्वेश्चन थोनू, जिन्ना भी आप कंसैप्ट किया है मोशन दे थोनू सारा, जिन्ना भी हूँ कराया इन्हें डाउट क्लीयर करा दूंगा। तो मिलते हैं नैक्सट लैक्चर के, दस के जायो किवें लगे, मैं कोशिश की है कि पूरा डिटेल दस सकता। मिलते हैं नैक्सट क्लास के, बहुत बहुत धन्यवाद थोड़ा कीमती समय देने, बहुत बहुत शुक्रिया।